ਜੀ ਸਿਆਪਾ ਸਮਾਨ ਚੱਕੋ ਘਰੋਂ ਪਿੰਡ ਖਾਲੀ ਰੱਤੀ ਹਾਂਜੀ ਭਾਊ ਜੀ ਕੀ ਗੱਲ ਹੋ ਗਈ ਹੋਣਾ ਕੀ ਆ ਤੁਸੀਂ ਪਤਾ ਨੀ ਕਿਹੜੀ ਦੁਨੀਆਂ ਚ ਰਹਿੰਦੇ ਜੋ ਬਾਬੇ ਦੀ ਆਵਾਜ਼ ਨੀ ਸੁਣੀ ਤੁਸੀਂ ਫੌਜ ਦਾ ਹੁਕਮ ਹੋਇਆ ਵੀ ਸ਼ਾਮ ਤੱਕ ਪਿੰਡ ਖਾਲੀ ਕਰ ਦਿਓ ਗੁਆਂਢੀ ਮੁਲਕ ਤੋਂ ਖਤਰਾ ਪਤਾ ਨੀ ਕਿਹੜੇ ਵੇਲੇ ਜੰਗ ਲੱਗ ਜਾਏ ਓ ਭਾਊ ਉਹ ਸਾਨੂੰ ਗੁਆਂਢੀਆਂ ਤੋਂ ਕਾਹਦਾ ਖਤਰਾ ਖਤਰਾ ਤੇ ਸਾਨੂੰ ਆਪਣਿਆਂ ਤੋਂ ਏ ਇਹ ਸਭ ਸਿਆਸੀ ਲੋਕਾਂ ਦੀ ਖੇਡ ਹੈ ਹਾਏ ਰੱਬਾ ਹੁਣ ਕੀ ਕਰਾਂਗੇ ਉਹ ਕਰਨਾ ਕੀ ਹੈ ਰਤੀਏ ਤੂੰ ਛੇਤੀ ਕਰਕੇ ਝੋਲੇ 'ਚ ਲੀੜੇ ਪਾ ਜਾ ਜਾ ਛੇਤੀ ਕਰ ਤੇ ਭਾਊ ਆਪਾਂ ਕੋਈ ਟਿਕਾਣਾ ਲੱਭੀਏ ਉਹ ਕਮਲ ਨਾ ਮਾਰੋ ਇਹੋ ਜਿਹੇ ਟਾਈਮ ਤੇ ਕਿਸੇ ਨਹੀਂ ਜੇ ਗੱਲ ਆਉਣਾ ਮੈਂ ਤਾਂ ਕਹਿਣਾ ਚੁੱਪ ਕਰਕੇ ਰੱਤੀ ਦੇ ਪੇਕਿਆਂ ਨੂੰ ਉਤਰੋ ਉਹਨਾਂ ਤੋਂ ਨੇੜੇ ਆਪਾਂ ਨੂੰ ਕੋਈ ਨਹੀਂ ਦਾਰਾ ਵੀਰ ਜੀ ਸਹੀ ਕਹਿ ਰਹੇ ਨੇ ਬਹੁਤਾ ਸੋਚੋ ਨਾ ਚਲੋ ਚੱਲੀਏ ਠੀਕ ਹੈ ਭਾਊ ਜੀ ਜਿਵੇਂ ਤੁਹਾਡੀ ਮਰਜ਼ੀ ਰੱਤੀਏ ਤੂੰ ਝੋਲੇ 'ਚ ਲੀੜੇ ਪਾ ਚੰਗਾ ਜੀ ਭਾਊ ਜੀ ਤੁਸੀਂ ਵੀ ਲੀੜੇ ਸਾਂਭੋ ਆਪਣੇ ਉਹ ਤੂੰ ਸ਼ਦਾਈ ਨਾ ਬਣ ਮੈਂ ਘਰ ਸੁਣਨਾ ਛੱਡ ਕੇ ਨਹੀਂ ਜਾਣਾ ਨਾਲੇ ਡੰਗਰ ਵੱਛਾ ਉਹਨੂੰ ਕੌਣ ਪੱਠਾ ਟੱਕਾ ਪੁੱਛੂਗਾ ਤੁਸੀਂ ਜਾਓ ਜੇ ਜ਼ਿਆਦਾ ਖਤਰਾ ਲੱਗਾ ਮੈਂ ਆਪੇ ਪਿੱਛੇ ਆਜੂ ਭਾਊ ਜੀ ਤੁਸੀਂ ਨਾਲ ਚੱਲੋ ਕਿਉਂ ਜਿੱਦ ਕਰਦੇ ਜੀ ਉਹ ਯਾਰ ਤੁਸੀਂ ਕਮਲ ਨਾ ਮਾਰੋ ਮੈਂ ਆਜੂ ਆਪੇ ਜਾਓ ਤੁਸੀਂ ਕਰੋ ਤਿਆਰੀ ਚਲੋ ਠੀਕ ਹੈ ਫਿਰ ਸੂਤਰੋਂ ਸੇ ਪਤਾ ਚਲਾ ਹੈ ਕਿ ਹਿੰਦੁਸਤਾਨ ਔਰ ਪਾਕਿਸਤਾਨ ਦਰਮਿਆਨ ਜੰਗ ਕੇ ਹਾਲਾਤ ਬਣਤੇ ਜਾ ਰਹੇ ਹੈ ਗੋਲਾਬਾਰੀ ਕਭੀ ਵੀ ਸ਼ੁਰੂ ਹੋ ਸਕਤੀ ਹੈ ਫੌਜ ਨੇ ਇਤਿਆਤ ਬਰਤਤੇ ਹੋਏ ਸਰਹੱਦ ਕੇ ਸਾਥ ਲਗਤੇ ਗਾਵੋਂ ਕੋ ਖਾਲੀ ਕਰਾਨੇ ਕੀ ਕਵਾਇਤ ਸ਼ੁਰੂ ਕਰ ਦੀ ਹੈ ਔਰ ਸਭ ਕੋ ਕਿਸੀ ਮਹਿਫੂਜ਼ ਜਗ੍ਹਾ ਜਾਣੇ ਕੇ ਲੀਏ ਕਹਾ ਹੈ ਆਜ ਕੇ ਸਮਾਚਾਰੋਂ ਮੇਂ ਬਸ ਇਤਨਾ ਹੀ ਗੁਰਮੀਤ ਬਾਗੀ ਕੋ ਦੇ ਇਜਾਜ਼ਤ ਨਮਸਕਾਰ ਹੇ ਵਾਖਰੂ ਹਜੇ ਤਾਂ ਹੱਲਿਆਂ ਦੇ ਜ਼ਖਮੀ ਅੱਲੇ ਪਏ ਨੇ ਤੂੰ ਆ ਨਵੀਂ ਫੱਟ ਦੇਣ ਲੱਗਿਆ ਹਿੰਮਤ ਖੁਰੇ ਰੱਬ ਤੇ ਭਰੋਸਾ ਰੱਖ ਸਭ ਭਲੀ ਕਰੋ ਉਹ ਤੋਂ ਵੱਡੀ ਕਿਹੜੀ ਚੀਜ਼ ਹੈ ਨਾਲੇ ਇਹ ਤਾਂ ਸਭ ਸਿਆਸਤੀ ਮੇਲੇ ਨੇ ਚੱਲਦੇ ਰਹਿੰਦੇ ਨੇ ਮੈਨੂੰ ਤਾਂ ਰੱਤੀ ਦੀ ਫਿਕਰ ਹੋਈ ਜਾਂਦੀ ਹੈ ਉਹਦਾ ਘਰ ਵੀ ਜਮਾਂ ਬਾਰਡਰ ਦੇ ਨਾਲ ਹੈ ਕੁੜੀ ਦਾ ਤਾਂ ਘਰ ਵੀ ਜਮਾਂ ਤਾਰ ਦੇ ਕੋਲ ਹੈ ਸੁੱਖ ਹੋਵੇ ਤੂੰ ਜੀ ਹੀਲਾ ਕਰ ਕੋਈ ਕੁੜੀ ਦੀ ਖਬਰ ਸਾਰ ਲੈ ਉਹ ਸੱਚ ਆਪਣਾ ਪੁੰਨੂ ਕਿੱਥੇ ਹੈ ਹੁਣ ਹੀ ਗਿਆ ਚਾਹ ਪੀ ਕੇ ਮੁੜ ਕੇ ਬੋੜਿਆ ਹੀ ਨੀ ਬੈਠਾ ਹੋਣਾ ਕਿਸੇ ਕੋਲ ਗੱਲਾਂ ਮਾਰਦਾ ਚੱਲ ਜਵਾਨ ਜਹਾਨ ਹੈ ਗੱਲਾਂ ਦੀ ਉਮਰ ਹੈ ਉਹਦੀ ਵਾਓ ਪੁੰਨੂਆ ਮੁੰਦਰਾ ਪਾ ਕੇ ਰਾਂਝਾ ਹੀ ਲੱਗਣ ਡਿਆ ਅੱਜ ਕਿਵੇਂ ਆ ਪੁੰਨੂ ਬੜੀਆਂ ਵਾਲੀਆਂ ਪਾਈਆਂ ਕੀ ਇਰਾਦਾ ਤੇਰਾ ਹੋਏ ਵਿਆਹ ਕਰਾਉਣ ਦਾ ਇਰਾਦਾ ਆ ਹੈਗੀ ਤੇਰੀ ਮਾਸੀ ਭੂਆ ਦੀ ਕੁੜੀ ਤਾਂ ਕਰਾ ਦੇ ਵਿਆਹ ਮੇਰਾ ਬੋਲਦਾ ਕਿਵੇਂ ਆ ਬੋਲਣ ਦੀ ਤਮੀਜ਼ ਸਿੱਖਣਾ ਮਾੜੀ ਮੋਟੀ ਤਮੀਜ਼ ਹੁਣ ਮੈਂ ਕੋਟ ਪੈਂਟ ਨਾ ਟਾਈ ਲਾ ਕੇ ਬੋਲਾਂ ਤੈਨੂੰ ਚੱਗਾ ਨਾ ਪੜਵਾ ਲਈ ਆਪਦਾ ਵੱਡਾ ਆਇਆ ਕੋਟ ਪੈਂਟ ਪਾਊ ਗੱਲ ਸੁਣ ਲੈ ਮੇਰੀ ਬਾਲੀ ਉੱਡਣ ਦੀ ਲੋੜ ਨਹੀਂ ਪੁੱਤ ਜਿੱਦੇ ਮੈਂ ਤੇਰੇ ਖੰਭ ਜੇ ਕੱਟਦੇ ਨਾ ਪੁੱਤ ਉੱਡਣ ਜੋਗਾ ਰਹਿਣਾ ਨਹੀਂ ਫਿਰ ਤੂੰ ਉਹ ਗੱਲ ਸੁਣੋ ਪਿੰਡ ਦੇ ਪਲੱਛਣੇ ਹੋ ਖਾ ਕੇ ਸਿੱਕੂ ਰੋਟੀਆਂ ਇੱਥੇ ਪਚਾਉਣ ਆ ਜਾਂਦੇ ਹੋ ਚਲੋ ਦਫਾ ਹੋ ਜਾ ਇੱਥੋਂ ਚਲੋ ਪੜਦਾ ਤੂੰ ਵੀ ਉੱਠ ਇੱਥੋਂ ਮੈਂ ਕਿਹੜਾ ਤੇਰੀ ਕੈਂਚੀ ਖੋਲੀ ਓ ਮੈਂ ਤਾਂ ਰੱਬ ਦਾ ਬੰਦਾ ਰੱਬ ਦੇ ਰੰਗ ਨੰਗ ਦੇਖਦਾ ਭਾਈ ਕਿੱਦਾਂ ਗੁੱਦ ਗੁੱਦ ਪੈਂਦਾ ਗੱਲ ਸੁਣ ਲਾ ਬੱਲਿਆ ਤੈਨੂੰ ਟੱਕਰਾਂਗੇ ਜੀ ਚਲੋ ਏ ਤੂੰ ਵੀ ਗੁੱਡੀਆਂ ਬਾਲੇ ਥੋ ਉੱਠ ਚਲੋ ਏ ਤਿਲਕਰਾਜ ਜੀ ਆ ਪੁੱਤਰੀ ਹਸਤਰੀ ਕਾ ਦੇਖੀਏ ਦੇਖੀਏ ਕੋਈ ਕੰਨਿਆ ਹੈ ਤੇਰੇ ਕਰਮਾਂ ਚ ਤਾਂ ਇੱਕ ਵਾਰੀ ਮਨ
ਬੱਸਣ ਕਹਿੰਦਾ ਸੀ ਰੱਤੀ ਹੋਰੀ ਆਉਣਗੇ ਅੱਜ ਆਏ ਨਹੀਂ ਹਾਲੇ ਤੱਕ ਰੱਬ ਖੈਰ ਕਰੇ ਆ ਪੁੰਨੂ ਵੀ ਨਹੀਂ ਬੋੜਿਆ ਕੋਈ ਨਹੀਂ ਆ ਜਾਂਦਾ ਆ ਹੁਣੇ ਗਿਆ ਸੀ ਸਤਿ ਸ਼੍ਰੀ ਅਕਾਲ ਪ੍ਰਾਣਾ ਸਾਹਿਬ ਸਤਿ ਸ਼੍ਰੀ ਅਕਾਲ ਰਿਸ਼ਤੇਦਾਰਾ ਓ ਭਈਆ ਸਤਿ ਸ਼੍ਰੀ ਅਕਾਲ ਭਈਆ ਕੀ ਹਾਲ ਚਾਲ ਸਤਿ ਸ਼੍ਰੀ ਅਕਾਲ ਕੀ ਹਾਲ ਚਾਲ ਭੈਣ ਤੂੰ ਠੀਕ ਹੈ ਵੀਰੇ ਬਸ ਠੀਕ ਠਾਕ ਉਹ ਕਿਵੇਂ ਪੁਨੂਆ ਕੀ ਹਾਲ ਨੇ ਤੇਰੇ ਓ ਭਈਆ ਹਾਲ ਵੀ ਬੰਬੇ ਤੇ ਚਾਲ ਵੀ ਬੰਬੇ ਬਸ ਫਟਣ ਦੀ ਦੇਰੀ ਹੈ ਓਏ ਆ ਜਿਹੜਾ ਕੰਨ ਪੜਵਾ ਕੇ ਰਾਂਝਾ ਬਣਿਆ ਫਿਰਨਾ ਹੈ ਬਾਪੂ ਨੂੰ ਪਤਾ ਹੈ ਕਿ ਨਹੀਂ ਨਹੀਂ ਪਤਾ ਹੈ ਨਾ ਲਾ ਦਿਆਂ ਫਿਰ ਤੇਰੀ ਫੀਤੀ ਨੂੰ ਤੀਲੀ ਹੈ ਵੱਡਾ ਬੰਬ ਬਣਿਆ ਫਿਰਨਾ ਇੱਥੇ ਹੀ ਗੱਲਾਂ ਕਰੀ ਜਾਓਗੇ ਜਾਂ ਅੰਦਰ ਵੀ ਚੱਲੋਗੇ ਚੱਲ ਚੱਲੀ ਭਈਆ ਨਾ ਬਾਪੂ ਬਸ ਇਹੀ ਦੋਹਾਂ ਮੁਲਕਾਂ ਦਾ ਰੋਲਾ ਜਿਹਾ ਹੈ ਕਦੇ ਵਿਛੜਿਆਂ ਨੂੰ ਮਿਲਾ ਦਿੰਦਾ ਹੈ ਕਦੇ ਆਪਣਿਆਂ ਤੋਂ ਵੱਖ ਕਰ ਦਿੰਦਾ ਹੈ ਕੋਈ ਗੱਲ ਨੀ ਪੁੱਤ ਇਹ ਤਾਂ ਰੱਬ ਦੀ ਬੇਰੰਗੀ ਦੁਨੀਆ ਦੇ ਰੰਗ ਹੈ ਕਿਹਨੂੰ ਕਿੱਥੇ ਰੱਖਣਾ ਕੀ ਦੇਣਾ ਚੱਲ ਠੀਕ ਹੈ ਪੁੰਨੂਆ ਛੇਤੀ ਘਰ ਆ ਜੀ ਦੱਸ ਓ ਬੱਲੇ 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 ਪੁੰਨੂਆ ਮੇਰੇ ਚੁੰਨੂਆ ਵਾਲੀਆਂ ਕੰਨਾਂ ਚ ਮੁੰਦਰਾ ਲੱਗਦਾ ਕੋਈ ਲੱਭ ਗਈ ਰਾਣੀ ਸੁੰਦਰਾ ਉਹ ਠੀਕ ਹੈ ਪੁੱਤ ਹਾਂਜੀ ਚੈਰ ਸਤਿ ਸ਼੍ਰੀ ਅਕਾਲ ਬਾਪੂ ਜੀ ਸਤਿ ਸ਼੍ਰੀ ਅਕਾਲ ਓ ਬੱਲੇ ਜਿਉਂਦਾ ਰਹਿ ਪ੍ਰਣਾਮ ਜਿਉਂਦਾ ਰਹਿ ਪੁੱਤ ਤਕੜਾ ਪੁੱਤ ਹਾਂਜੀ ਹਾਂਜੀ ਤੁਸੀਂ ਸੁਣਾਓ ਸੇ ਤਾਂ ਕੀ ਹਾਲ ਹੈ ਵਧੀਆ ਪੁੱਤ ਬੈਠੋ ਮੈਂ ਪਾਣੀ ਲੈ ਕੇ ਆਈ ਬੈਠੋ ਆ ਜਾ ਪੁੱਤ ਆ ਜਾ ਇੱਥੇ ਬੈਠ ਤੁਸੀਂ ਵੀ ਬੈਠੋ ਬਾਪੂ ਜੀ ਬਾਪੂ ਜੀ ਕੱਲ੍ਹ ਤਕਾਲੀ ਫੌਜ ਨੇ ਪਿੰਡ ਖਾਲੀ ਕਰਨ ਦਾ ਹੁਕਮ ਕਰਤਾ ਸੀ ਸਾਨੂੰ ਦੋਵਾਂ ਜੀਆਂ ਨੂੰ ਹੋਰ ਕੁਝ ਸੋਚਿਆ ਨਹੀਂ ਅਸੀਂ ਝੋਲਾ ਚੁੱਕਿਆ ਤੇ ਤੁਹਾਡੇ ਕੋਲ ਆ ਗਏ ਉਹ ਤੁਹਾਡਾ ਆਪਣਾ ਘਰ ਹੈ ਦੇਰ ਆਓ ਚਾਹੇ ਸਵੇਰ ਆਓ ਲੈ ਦੱਸ ਪੁੱਤ ਜਿਹਨੇ ਧੀ ਦੇਤੀ ਉਹਨੇ ਰੱਖਿਆ ਕੀ ਹੈ ਘਰੇ ਲੈ ਫੜ ਪਾਣੀ ਪੀ ਨਾ ਪੁੱਤ ਰਾਹ ਚ ਪੁੰਨੂ ਨੂੰ ਨਹੀਂ ਰੱਖਿਆ ਕਿਹੜੇ ਵੇਲੇ ਦਾ ਗਿਆ ਮੁੜ ਕੇ ਬੋੜੇ ਹੀ ਨਹੀਂ ਆਪਣੀ ਧੀ ਨੂੰ ਪੁੱਛੋ ਬੇਬੇ ਵੇਖਿਆ ਤੇ ਸੀ ਮੈਨੂੰ ਲੱਗਦਾ ਬੂਹੇ ਚ ਰਹਿ ਗਿਆ ਬੂਹੇ ਚ ਓਏ ਪੁੰਨੂਆ ਓ ਆਇਆ ਬਾਪੂ ਆਵੇ ਬਾਪੂ ਮੁੰਦਰਾ ਆ ਮੁੰਦਰਾ ਭਈਆ ਆਵੇ ਆ ਕੀ ਆਵੇ ਮੁੰਦਰਾ ਤੈਨੂੰ ਬਣਾਉਣਾ ਮੈਂ ਰਾਂਝਾ ਬਾਪੂ ਫਟ ਗਈ ਬੰਬ ਕੇਸ ਕਟਾ ਕੇ ਆ ਰਿਹਾ ਭਈਆ ਨਾ ਬੋਲ ਜੱਟਾ ਦਾ ਕੰਮ ਨਾ ਮਾਰ ਮੁੰਦਰ ਨੂੰ ਓਏ ਓਏ ਤੂੰ ਕੱਟ ਕੇ ਲੋਕ ਬਖਤਾ ਪੰਡਤਾ ਗੁੱਜਰ ਉਸ ਗ੍ਰਹਿ ਦਾ ਬੰਦਾ ਏ ਜਿੱਥੇ ਪਿਆਰ ਨਾਲ ਨਹੀਂ ਛਿੱਤਰ ਤੋਂ ਕੰਮ ਲਏ ਜਾਂਦੇ ਆ ਤੇ ਜੇ ਮੈਂ ਆਪਣੀ ਆਈ 'ਤੇ ਆ ਗਿਆ ਨਾ ਤੇਰੇ ਆ ਰਾਹੂ ਕੇਤੂ ਟਿਕਣ ਨਹੀਂ ਦੇਣੇ ਚੰਗਾ ਤੂੰ ਦੱਸ ਦੇ ਭਾਈ ਜੀ ਬਾਰਡਰ ਤੋਂ ਸਾਰੇ ਪਿੰਡ ਚੱਕਦੇ ਆ ਫੌਜ ਨੇ ਅਤੇ ਰੱਤੀ ਦਾ ਪਿੰਡ ਵੀ ਬਾਰਡਰ 'ਤੇ ਹੀ ਆ ਬਾਈ ਜੀ ਅਤੇ ਹੁਣ ਆਪਣੇ ਪਿੰਡ ਆ ਰਹੀ ਆ ਆਪਣੇ ਪ੍ਰਾਹੁਣਾ ਸਾਹਿਬ ਨੂੰ ਨਾਲ ਲੈ ਕੇ ਤੇ ਮੈਂ ਫਿਰ ਤੇਲ ਚੋਵਾਂ ਗੁਜਰਾ ਇਹਨਾਂ ਦੇ ਕਹਿਣ ਦਾ ਮਤਲਬ ਇਹ ਆ ਕਿ ਹੀਰ ਦੇ ਦਰਸ਼ਨ ਕਰ ਲੈ ਜਾ ਕੇ ਹੋ ਸਕਦਾ ਚੰਗਾ ਵੇਲੇ ਹੀ ਆ ਜੇ ਰਤੀਏ ਤੂੰ ਜਦੋਂ ਵੀ ਆਉਣੀ ਏ ਰਤਨ ਚੋੜ ਕੇ ਜਾਣੀ ਏ
मैं क्या जी? तुसी की सोच रहे हो? रतिये, मैं ये सोची जाता ही कि सानू किते होर सो जाना चाहिए ही। मैनू चंगा जा नहीं लग रहा। बेबे बापू जी की सोचणगे? कुछ नहीं, बस यही कि ढोल साडे घर दा जवाई है ते सुखना सोना भी रज के है। अच्छा, ते इनू अंदर ही रखियो, बाहर किसी दी नजर ना लग जाए। ਮੇਰਾ ਸੀਨਾ ਛੱਲੀ ਕਰੀ ਜਾਂਦੇ ਆ। ਰੱਤੀ ਦੇ ਜਦੋਂ ਪੇਕੇ ਪਿੰਡ ਪੈਰ ਪੈਂਦੇ ਆ ਤੇ ਉਹਦਾ ਪਾਰ ਧਰਤੀ ਤੇ ਨਹੀਂ ਮੇਰੇ ਸੀਨੇ ਤੇ ਪੈਂਦਾ ਹੈ। ਸੀਨੇ ਤੇ ਨਾ ਸੌਣ ਦਿੰਦਾ ਹੈ ਤੇ ਨਾ ਜੀਣ ਦਿੰਦਾ ਹੈ। ਅਬੇ ਪੁੱਤਾ, ਕੁਦਰਤ ਬੜੀ ਵੱਡੀ ਚੀਜ਼ ਹੈ, ਪਤਾ ਨਹੀਂ ਕਦੋਂ ਪਾਸਾ ਪਲਟਦੇ। ਰੱਬ ਹਰ ਇੱਕ ਨੂੰ ਮੌਕਾ ਦਿੰਦਾ ਪਾਸਾ ਪਲਟਣ ਲਈ। ਜ਼ਿੰਦਗੀ ਇੱਕ ਸ਼ਤਰੰਜ ਹੈ, ਅਸੀਂ ਸਾਰੇ ਇਹਦੇ ਪਿਆਦੇ, ਮੋਹਰੇ ਤੇ ਘੋੜੇ ਹਾਂ। ਹੁਣ ਫੈਸਲਾ ਤੇਰੇ ਹੱਥ ਹੈ ਵੀ ਤੂੰ ਕੀ ਬਣਨਾ, ਪਿਆਦਾ, ਮੋਹਰਾ ਜਾਂ ਘੋੜਾ। ਦੱਸ ਮੈਂ ਕੀ ਪਿਆਰ ਵਿੱਚੋਂ ਕੱਟਿਆ, ਤੇਰੇ ਨੀ ਕਰਾਇਆ ਮੈਨੂੰ ਪੱਟਿਆ। ਉਹ ਬੋਲੇ ਅਮਲੀਆ ਠੀਕ ਆ, ਤੇਰਾ ਵੀ ਕੰਡਾ ਕੱਢਦੇ ਆ। ਮੇਰਾ ਨਾ ਆ ਵਸਣ ਵਿਚੋਲਾ, ਨਾ ਧੋਖਾ ਨਾ ਓਨਾ, ਲੱਖਾਂ ਦੀ ਇੱਕੋ ਹੀ ਬੋਲਾ, ਵਸਦੇ ਰਹੋ ਵਸਦੇ ਰਹੋ ਬਾਈ।
ਭਾਈ ਜੀ ਸਤਿ ਸ੍ਰੀ ਅਕਾਲ ਜੀ ਓਏ ਸਤਿ ਸ੍ਰੀ ਅਕਾਲ ਆ ਜਾ ਵਸਣਾ ਆ ਜਾ ਸਤਿ ਸ੍ਰੀ ਅਕਾਲ ਭਾਬੀ ਜੀ ਪੈਰੀ ਪੈਣਾ ਜੀ ਇੱਥੋਂ ਹੀ ਤੇ ਜਿਉਂਦਾ ਵਸਦਾ ਰਹਿ ਭਾਈ ਵਸਣਾ ਲੈ ਫੜ ਚਾਹ ਦੀ ਘੁੱਟ ਪੀ ਲੈ ਭਾਈ ਪੀ ਲੈ ਓ ਤਤ ਹੋਰ ਸਭ ਠੀਕ ਠਾਕ ਹੈ ਹਾਂ ਭਾਬੀ ਸਭ ਠੀਕ ਠਾਕ ਹੈ ਚੱਲ ਚੰਗਾ ਭਾਈ ਕਾਦੇ ਠੀਕ ਅਸੀਂ ਤਾਂ ਉੱਜੜ ਗਏ 6 ਮਹੀਨਿਆਂ ਬਾਅਦ ਟੱਪਰੀ ਵਾਸਾਂ ਨੂੰ ਝੋਲਾ ਚੁੱਕ ਲਈਦਾ ਕਦੀ ਉਧਰ ਤੇ ਕਦੀ ਇੱਧਰ ਪਰੌਣਾ ਸਾਹਿਬ ਮਾਂ ਬਾਪ ਦਾ ਸਿਰਫ ਜਨਮ ਦਿੰਦੇ ਆ ਕਰਮ ਉਹਨਾਂ ਦੇ ਆਪੋ ਆਪਣੇ ਵਸਣ ਵਿਚੋਲੇ ਦਾ ਕੰਮ ਦੋ ਕਰਨ ਨੂੰ ਮਿਲਾਉਣਾ ਉਹਨਾਂ ਵਿੱਚ ਕਿੰਨੀ ਬਿੱਥ ਆ ਕਿੰਨੀ ਵਿਹਲ ਆ ਇਹ ਤਾਂ ਮਹਾਰਾਜ ਸੱਜੇ ਪਾਤਸ਼ਾਹ ਜਾਣਦਾ ਉਹ ਬਾਅਦ ਵਿੱਚ ਤਾਂ ਵਿਚੋਲੇ ਨੂੰ ਖਾਣਾ ਹੀ ਪੈਂਦੀਆਂ ਸਤਿ ਸ੍ਰੀ ਅਕਾਲ ਚਾਚਾ ਜੀ ਸਤਿ ਸ੍ਰੀ ਅਕਾਲ ਪੁੱਤ ਧੀ ਰਾਣੀਆਂ ਕਿੱਦਾਂ ਠੀਕ ਆ ਹਾਂ ਚਾਚਾ ਜੀ ਮੈਂ ਠੀਕ ਆ ਪਰੌਣਾ ਜੀ ਇਹਨਾਂ ਵੱਡਿਆਂ ਲੋਕਾਂ ਦੀਆਂ ਰਾਜਨੀਤੀਆਂ ਰਣਨੀਤੀਆਂ ਉਹ ਗਰੀਬ ਲੋਕਾਂ ਦਾ ਤਾਂ ਦੁਆਲਾ ਕਰ ਦੇਣੀਆਂ ਆ ਚੱਲ ਛੱਡ ਵਸਣਾ ਕਿੱਥੇ ਸਰਕਾਰਾਂ ਦਾ ਰੋਣਾ ਸ਼ੁਰੂ ਕਰ ਲਿਆ ਹੈ ਇਹ ਤਾਂ ਸਾਡੇ ਲੋਕਾਂ ਦਾ ਕਸੂਰ ਹੈ 5 ਸਾਲ ਬਾਅਦ ਫਿਰ ਇਹਨਾਂ ਦੇ ਮਗਰ ਲੱਗ ਜਾਂਦੇ ਨੇ ਬਿਲਕੁਲ ਕਹਿਣ ਨੂੰ ਤਾਂ ਸਾਡਾ ਮੁਲਕ ਆਜ਼ਾਦ ਹੈ ਪਰ ਇੱਥੇ ਆਜ਼ਾਦੀ ਆਈ ਕਿੱਥੇ ਹੈ ਭਾਈ ਮੈਨੂੰ ਤਾਂ ਲੱਗਦੀ ਆਉਣੀ ਵੀ ਨਹੀਂ ਕਿਵੇਂ ਆਇਆ ਸੀ ਤੂੰ ਭਾਬੀ ਮੈਂ ਏਦਾਂ ਆਇਆ ਸੀ ਬਈ ਆ ਜਿਹੜਾ ਵਿਹੜਾ ਸੁਣਨਾ ਆ ਇੱਥੇ ਹੁਣ ਛਣ ਛਣ ਹੋਣੀ ਚਾਹੀਦੀ ਹੈ ਵੇ ਉਹ ਕਿਵੇਂ ਕੱਲ ਨੂੰ ਆਪਣੇ ਪੁੰਨੂ ਨੂੰ ਕੁੜੀ ਵਾਲੇ ਦੇਖਣ ਆ ਰਿਹਾ ਵੇ ਸੱਚੀ ਹੋਰ ਬੇਬੇ ਤੁਸੀਂ ਦੱਸਿਆ ਨੀ ਪੁੰਨੂ ਦੀ ਅੱਖਾਂ ਆਈਆਂ ਨੇ ਅੱਖਾਂ ਨਹੀਂ ਆਈਆਂ ਇਹਨਾਂ 'ਚ ਸੁਰਮਾ ਪੈਣ ਵਾਲਾ ਚਕਮਕ ਚਕਮਕ ਕਰਨਗੇ ਚਾਚਾ ਮੇਰੀ ਗੱਲ ਸੁਣ ਲੈ ਇੱਕ ਸੁਰਮਾ ਮੈਂ ਤਾਂ ਪਾਉ ਜੇ ਕੁੜੀ ਚੱਜ ਦੀ ਹੋਊ ਐਵੇਂ ਅੰਨੀ ਕਾਣੀ ਨਾ ਲੈ ਕੇ ਆ ਜੀ ਲੱਗਦਾ ਅੰਨੀ ਕਾਣੀ ਦਾ ਉਹ ਤੈਨੂੰ ਮੈਂ ਕੁੜੀ ਲਿਆ ਕੇ ਦੇ ਕੋਈ ਸੋਨੇ ਵਰਗੀ ਬਸ ਤੂੰ ਤਿਆਰੀ ਖਿੱਚ ਕੇ ਰੱਖ ਉਦਾਸ ਕਿਉਂ ਬੈਠੇ ਤੇਰੀ ਰਾਸ਼ੀ ਚ ਮੰਗਲ ਗ੍ਰਹਿ ਪ੍ਰਵੇਸ਼ ਕਰਕੇ ਆਹੋ ਨਾਲੇ ਬਾਣੀ ਚ ਵੀ ਲਿਖਿਆ ਹੋਇਆ ਸੋਚੇ ਸੋਚਣਾ ਹੋਵੇ ਜੇ ਸੋਚੇ ਲੱਖ ਵਾਰ ਰਾਮ ਨਾਮ ਤੂੰ ਕਹਿਣਾ ਕੀ ਚਾਹੁੰਦਾ ਹੈ ਪੰਡਤਾ ਟਾਂਗੇ ਚ ਜੁਪਨਾ ਤਾਂ ਖੁਦ ਕੂੜਾ ਬਾਨਣਾ ਪਊ ਅਰ ਤੀਨਾ ਦਾ ਫੋੜਾ ਜਿਹੜਾ ਦਿਲ ਚ ਵਸਾਈ ਬੈਠਾ ਹੈ ਰਾਮ ਚਾਹੁੰਦਾ ਤਾਂ ਖੁਦ ਮੱਲੋ ਬਾਨਣਾ ਪਊ ਆਹੋ ਰਾਮ ਰਾਮ ਪੰਡਤ ਸੱਚ ਬੋਲ ਰਿਹਾ ਜੇ ਆਪਣੀ ਬੇਇੱਜ਼ਤੀ ਦਾ ਬਦਲਾ ਲੈਣਾ ਚਾਹੁੰਦਾ ਨਾ ਤਾਂ ਕੋਈ ਐਸੀ ਚਾਲ ਚੱਲ ਜਿਹਦੇ ਨਾਲ ਉਹਦੇ ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟ ਪਏ ਤੇ ਪਹਾੜ ਵੀ ਇਹੋ ਜਿਹਾ ਭਾਈ ਕਿ ਇਹਦਾ ਪਰਿਵਾਰ 7 ਜਨਮਾਂ ਤੱਕ ਚੱਲ ਨਾ ਸਕੇ ਸਤਿ ਸ੍ਰੀ ਅਕਾਲ ਭੂਆ ਜੀ ਮੱਥਾ ਟੇਕਦਾ ਜਾਂਦਾ ਰਹਿ ਪੁੱਤ ਸਤਿ ਸ੍ਰੀ ਅਕਾਲ ਭੂਆ ਸਤਿ ਸ੍ਰੀ ਅਕਾਲ ਧੀਏ ਸਤਿ ਸ੍ਰੀ ਅਕਾਲ ਜਿਹੜੀ ਜ਼ਿੰਦਗੀ ਲੰਘਦੀ ਆ ਉਹੀ ਚੰਗੀ ਕੁੜੇ ਧੀਏ ਤੂੰ ਕਦੋਂ ਆਈ ਸੀ ਬਸ ਭੂਆ 2-3 ਦਿਨ ਹੋ ਗਏ ਬਾਰਡਰ ਤੇ ਰੋਲਾ ਜਿਹਾ ਪੈ ਗਿਆ ਤੇ ਸਾਡਾ ਪਿੰਡ ਠਾਤਾ ਕੁੜੇ ਧੀਏ ਤਾਂ ਸਰਕਾਰਾਂ ਦਾ ਕੁੱਤੀ ਚਿੱਕਾ ਚੈਨ ਨਾਲ ਰਹਿਣ ਹੀ ਨਹੀਂ ਦਿੰਦੇ ਨਾ ਆ ਤਿਆਰ ਹੋ ਕੇ ਤੁਸੀਂ ਕਿੱਧਰ ਨੂੰ ਚੱਲੇ ਹੋ ਬਸ ਭੂਆ ਘਰ ਬੈਠੇ ਬੈਠੇ ਤੰਗ ਹੋ ਰਹੇ ਸੀ ਮੈਂ ਸੋਚਿਆ ਇਹਨਾਂ ਨੂੰ ਖੇਤਾਂ ਵੱਲ ਗੇੜਾ ਮਰਾ ਲਿਆਵਾਂ ਕੁੜੇ ਧੀਏ ਕੁੜੇ ਤੂੰ ਪਰਾਉਣੇ ਨਾ ਜਾਂਦੀ ਚੰਗੀ ਲੱਗਦੀ ਹੈ ਖੇਤਾਂ ਨੂੰ ਹੈ ਜਾਣ ਦੇ ਇਹਨੂੰ ਬਾਜੀ ਤੇ ਦਾਣਾ ਵੀ ਉੱਥੇ ਹੀ ਹੈ ਤੂੰ ਮੇਰੇ ਨਾਲ ਘਰ ਚੱਲ ਠੀਕ ਹੈ ਰਤੀਏ ਤੂੰ ਭੂਆ ਨਾਲ ਚੱਲ ਮੈਂ ਪੈਲੀ ਤੇ ਇਕੱਲਾ ਹੀ ਗੇੜਾ ਮਾਰਾਂ ਜਾਇਆ ਪੁੱਤ ਧਿਆਨ ਨਾਲ ਧਿਆਨ ਨੂੰ ਕਹਾ ਹੈ ਨਿੱਕਾ ਜਾ ਨਾ ਮੇਰੀ ਗੱਲ ਸੁਣਦੀ ਹੈ ਪਹਿਲਾਂ ਪੁੰਨੂ ਦਾ ਰਿਸ਼ਤਾ ਧਰਿਆ ਹੋਇਆ ਹਾਂਜੀ ਭੂਆ ਟੱਬਰ ਚੰਗਾ ਸੀ ਬਾਪੂ ਹਾਂ ਕਰਤੀ ਹੁਣ ਪੁੰਨੂ ਨੂੰ ਵੇਖਣ ਆਉਣਾ ਵਾਹਿਗੁਰੂ ਲੈ ਫੜ ਰੋਟੀ ਖਾ ਲਿਆ ਸ਼ੁਕਰ ਹੈ ਦਾਦਿਆ ਯਾਰ ਦਰਜੀ ਹੱਟੀ ਨਾ ਬੰਦ ਕਰਦੇ ਕਿਤੇ ਬੇਬੇ ਓ ਬੇਬੇ ਜਾ ਰਿਹਾ ਦਰਜੀ ਕੋਲ ਕੁੜਤਾ ਦੇਖਣ ਲਈ ਸੀਤਾ ਕਿ ਨਹੀਂ ਉਹਨੇ ਚੰਗਾ ਪੁੱਤ ਧਿਆਨ ਨਾਲ ਜਾਈ ਜੀ ਬੇਬੇ ਧਿਆਨ ਨਾਲ ਜਾਣ ਨੂੰ ਗਾਂ ਅੰਗੂਠਾ ਚੁੰਗਦਾ ਇਹ ਤੇ ਕੀ ਪਹਾੜ ਟੇਕਦਾ ਆਖੇ ਧਿਆਨ ਨਾਲ ਜਾਈ ਬੇਬੇ ਸਮਝਾ ਲਾ ਬਾਪੂ ਨੂੰ ਐਵੇਂ ਗਾਲਾਂ ਕੱਢਦਾ ਰਹਿੰਦਾ ਹੁਣ ਮੇਰੇ ਹੱਥ ਪੀਲੇ ਹੋਣ ਵਾਲੇ ਵੇ ਰੁੜ ਜਾਣਿਆ ਹੱਥ ਪੀਲੇ ਕੁੜੀਆਂ ਦੇ ਹੁੰਦੇ ਆ ਮੁੰਡਿਆਂ ਦੇ ਨਹੀਂ ਕਮਲਾ ਚੰਗਾ ਲੱਛਣ ਦਾ ਦੇਖ ਮੁੰਡੇ ਦੇ ਦੂਜੀ ਸੰਗਰਾਂਦ ਨਹੀਂ ਜੂ ਤਿੱਠੀ ਵੀ ਕਰ ਲਈ ਐਵੇਂ ਨਾ ਮੇਰੇ ਮੁੰਡੇ ਦੇ ਮਗਰ ਪਿਆ ਰਿਹਾ ਕਰ ਰੋਟੀ ਖਾ ਲੈ ਮੱਖੀ ਡਿੱਗ ਪੂ ਵਿੱਚ
ਬੇਬੇ ਹਾਂ ਪੁੰਨੂ ਕਿੱਥੇ ਗਿਆ ਆ ਤੇਰੇ ਮੂਰੇ ਮੂਰੇ ਗਿਆ ਦਰਜੀ ਕੋਲ ਉਹ ਤਾਂ ਆਜੂ ਪੁੱਤ ਪ੍ਰਾਹੁਣਾ ਕਿੱਥੇ ਹੈ ਬਾਪੂ ਮੈਂ ਤਾਂ ਭੂਆ ਤੇਜੋ ਕੋਲ ਬੈਠ ਗਈ ਸੀ ਤੇ ਢੋਲ ਖੇਤਾਂ ਵਾਲ ਗੇੜਾ ਮਾਰਨ ਚਲਾ ਗਿਆ ਰੱਤੀ ਪੁੱਤ ਆ ਜਾ ਰੋਟੀ ਖਾ ਲੈ ਤੂੰ ਵੀ ਉਹ ਬੱਸ ਕਰ ਮਰਨਾ ਹੋਣਾ ਹਾਂ ਗੁਜਰਾ ਢੋਲਾ ਰੋਕੋ ਇਹਨੂੰ ਲੈ ਹੁਣੇ ਲੈ ਇਹ ਰੁਕ ਇਹ ਭਾਈ ਇਹ ਰੁਕ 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 ਸਤਿ ਸ਼੍ਰੀ ਅਕਾਲ ਪ੍ਰਾਹੁਣਾ ਸਾਹਿਬ ਸਤਿ ਸ਼੍ਰੀ ਅਕਾਲ ਬਈ ਸਤਿ ਸ਼੍ਰੀ ਅਕਾਲ ਬਈ ਧੰਨ ਭਾਗ ਸਾਡੇ ਤੁਸੀਂ ਸਾਡੇ ਵੱਲ ਆਏ ਹੋਰ ਸੁਣਾਓ ਰਾਜੀ ਖੁਸ਼ੀ ਸਾਰੇ ਰਾਜੀ ਖੁਸ਼ੀ ਨੇ ਬਸ ਆਹ ਬਾਰਡਰ ਦੇ ਰੌਲੇ ਨੇ ਸਾਨੂੰ ਥੋੜ੍ਹਾ ਜਿਹਾ ਅੱਗੜ ਦੀ ਗੇਟ 'ਚ ਪਾਇਆ ਮਾਫ ਕਰਨਾ ਮੈਂ ਤੁਹਾਨੂੰ ਸਿਆਣਿਆਂ ਨੇ ਜਵਾਨੋ ਤੁਹਾਡੀ ਤਾਰੀਫ ਕੀ ਹੈ ਗੁਸਤਾਖੀ ਮਾਫ ਮੈਂ ਦੱਸਣਾ ਹੀ ਭੁੱਲ ਗਿਆ ਮੇਰਾ ਨਾਂ ਹੈ ਗੁੱਜਰ ਮੈਂ ਇਸ ਪਿੰਡ ਦਾ ਤਾਂ ਹੈ ਨਹੀਂ ਪਰ ਇਸ ਪਿੰਡ ਨਾਲ ਮੇਰਾ ਗੂੜਾ ਰਿਸ਼ਤਾ ਹੈ ਗੁੱਜਰ ਉਹਨਾਂ ਬੰਦਿਆਂ ਨਾਲ ਗੂੜੀ ਯਾਰੀ ਪਾਉਂਦਾ ਹੈ ਜਿਹੜੇ ਯਾਰੀ ਦੇ ਕਾਬਲ ਹੋਣ ਓਏ ਜੇ ਤੇਰੀ ਯਾਰੀ ਗੂੜੀ ਹੈ ਗੁੱਜਰਾ ਤੇ ਯਾਰੀ ਇੱਧਰ ਵੀ ਫਿਰ ਜੱਟ ਦੀ ਤੂਤ ਦਾ ਮੁੱਛ ਆਈ ਉਹ ਕਦੀ ਵਰਦੀਆਂ ਛਵੀਆਂ 'ਚ ਯਾਦ ਕਰੀ ਸੱਜਣਾ ਨੂੰ ਜੇ ਪੱਥਰਾਂ ਦੀ ਹਿੱਕ ਪਾੜ ਕੇ ਤੇਰੇ ਸਾਹਮਣੇ ਨਾ ਆਣ ਖਲੋਇਆ ਤੇ ਮੈਨੂੰ ਢੋਲਣ ਜੱਟ ਕਹਿੰਦੇ ਆਖਣਾ ਤੂੰ ਤਾਂ ਜਮਾ ਹੀ ਸਿਰਾ ਲਾ ਗਿਆ ਪਰ ਯਾਰੀ ਦਾ ਸਬੂਤ ਗੱਲਾਂ ਨਾਲ ਨਹੀਂ ਇੱਕ ਦੇਸੀ ਬੋਤਲ ਤੇ ਇੱਕ ਦੇਸੀ ਮੁਰਗਾ ਬਿਨਾਂ ਪਾਣੀ ਪੀਤਿਆਂ ਅੰਦਰ ਸੁੱਟ ਕੇ ਦੇਣਾ ਹੈ ਓਏ ਯਾਰੀ ਦਾ ਸਬੂਤ ਵੀ ਦੇ ਦਿਆਂਗੇ ਗੁਜਰਾ ਤੈਨੂੰ ਓਏ ਬੋਤਲ ਦੀ ਕਿਹੜੀ ਗੱਲ ਹੈ ਤੂੰ ਜਾਨ ਮੰਗਦਾ ਤੇ ਉਹ ਵੀ ਹਾਜ਼ਰ ਹੀ ਉਹ ਦਾਣਿਆਂ ਲਿਆਓ ਖੱਦਰ ਦੇ ਗਲਾਸ ਫਿਰ ਲਾ ਦਈਏ ਮਹਿਫਲ ਅੱਛਾ ਉਹ ਬੱਲੇ ਆ ਜਾਓ ਫਿਰ ਆਹ ਵਸਨ ਵਿਚੋਲਾ ਤਾਂ ਨਾ ਕਿਸੇ ਕੰਮ ਦਾ ਨਹੀਂ ਲੈ ਦੇਖ ਲੈ ਪਰਸੋਂ ਦਾ ਸੁਨੇਹਾ ਭੇਜਿਆ ਉਹਨੂੰ ਹਾਲੇ ਤੱਕ ਨਹੀਂ ਪੌੜਿਆ ਓਏ ਆਜੂ ਬੰਦੇ ਨੂੰ ਆਪਣੇ ਘਰ ਦੇ ਵੀ ਸੌ ਕੰਮ ਹੁੰਦੇ ਨੇ ਤੂੰ ਤਾਂ ਕਹਿੰਦੇ ਮੇਰੇ ਬਾਹਰ 'ਚ ਹੀ ਬੈਠਾ ਰਹੇ ਹੋ ਲੈ ਦੱਸ ਨਾ ਉਦੇ ਉਹਦੀ ਘਰ ਵਾਲੀ ਕਹਿੰਦੀ ਆਖੇ ਮੈਂ ਹੁਣੇ ਭੇਜਦੀ ਹਾਂ ਉਹਦੀ ਹੁਣ ਨਹੀਂ ਆਈ ਅਜੇ ਤਾਂ ਕੋਈ ਨਹੀਂ ਉਹਨੂੰ ਘਰ ਵਾਲੀ ਦੀ ਵੀ ਸੋਣੀ ਪੈਂਦੀ ਹੈ ਉਹ ਹੱਥੀ ਲਾਉਂਦੀ ਹੈ ਪੈਰੀਂ ਭਜਾਉਂਦੀ ਹੈ ਸਹੀ ਗੱਲ ਹੈ ਤੇਰੀ ਮੈਂ ਆਪ ਜਾਇਆ ਉਹਨਾਂ ਵਿਚੋਲੇ ਕੋਲ ਆਹੋ ਆਪ ਹੀ ਜਾਣਾ ਪੈਣਾ ਤੈਨੂੰ ਆਏ ਨਹੀਂ ਆਉਣਾ ਉਹਨੇ ਉਹ ਤਾਂ ਚਾਹ ਹੀ ਧਰ ਲਿਆ ਕੁੱਟ ਕੀ ਗੱਲ ਪੁੱਤ ਜਵਾਬ ਨਹੀਂ ਦਿੱਤਾ ਬਾਪੂ ਢੋਲ ਸਵੇਰ ਦਾ ਗਿਆ ਹੈ ਹਜੇ ਤੱਕ ਆਇਆ ਨਹੀਂ ਸੁੱਖ ਹੋਵੇ ਲੈ ਕਮਲੀਓ ਜਵਾਕ ਥੋੜਾ ਪਿੰਡ ਦਾ ਜਵਾਈ ਭਾਈ ਹੈ ਰਾਹ ਗਲੀ ਕਿਸੇ ਨੇ ਚਾਹ ਪਾਣੀ ਪੀਣ ਲਈ ਬਿਠਾ ਲਿਆ ਹੋਊਗਾ ਆ ਜੂਗਾ ਕੋਈ ਗੱਲ ਨਹੀਂ ਲੋਕ ਇੱਜ਼ਤ ਕਰਦੇ ਨੇ ਉਹ ਤਾਂ ਠੀਕ ਹੈ ਬਾਪੂ ਪਰ ਹੁਣ ਤੱਕ ਆ ਜਾਣਾ ਚਾਹੀਦਾ ਸੀ ਕੁੜੇ ਰੱਤੀਏ ਫਿਕਰ ਕਾਹਤੋਂ ਕਰਦੀ ਹੈ ਤੇਰਾ ਵੀਰ ਵੀ ਤਾਂ ਬਾਹਰ ਹੀ ਹੈ ਬੇਬੇ ਪੁੰਨੂ ਤਾਂ ਇਸੇ ਪਿੰਡ ਦਾ ਹੈ ਢੋਲ ਤੇ ਨਹੀਂ ਨਾ ਉਹ ਕੋਈ ਗੱਲ ਨਹੀਂ ਪੁੱਤ ਆ ਜਾਣਗੇ ਤੂੰ ਚਾਹ ਦਾ ਕੁੜਤਾ ਰ ਪੁੰਨੂ ਵੀ ਨਾਲ ਦੋਨੋਂ ਆਉਂਦੇ ਹੋਣਗੇ ਕੋਈ ਨਹੀਂ ਪਤਾ ਨਹੀਂ ਕਦੋਂ ਆਣਗੇ ਰਾਮ ਰਾਮ ਭਾਈ ਰਾਮ ਰਾਮ ਉਹ ਪੰਡਤਾ ਰਾਮ ਰਾਮ ਤੇ ਠੀਕ ਆ ਮੇਰੀ ਵੀ ਰੇਖ ਚ ਮੇਖ ਮਾਰ ਦੇ ਨਸੀਬ ਸ਼ਿਆ ਤੇਰੀ ਰੇਖ ਚ ਵੀ ਮੇਖ ਮਾਰ ਦਿੰਦੇ ਭਾਈ ਆ ਤੇਰੀ ਹਾਸ਼ਤ ਰੇਖਾ ਦੱਸਦੀ ਪਈ ਆ ਕਿ ਤੂੰ ਲੰਮੀ ਆਯੂ ਭੋਗੀਆਂ ਭਾਈ ਲੰਮੀ ਆਯੂ ਆਹੋ ਉਹ ਮੈਂ ਕਿਹਾ ਪੰਡਿਤ ਜੀ ਰਾਮ ਰਾਮ ਉਹ ਮੇਰੇ ਵਿਆਹ ਬਾਰੇ ਵੀ ਕੁਛ ਸੋਚਿਆ ਸੋਚਿਆ ਸੀ ਤਿਲਕਰਾਜ ਜੀ ਤੁਹਾਡੇ ਲਈ ਜਿਹੜੀ ਕੰਨਿਆ ਦੇਖੀ ਸੀ ਉਹ ਪਿਆਰੀ ਹੋ ਗਈ ਤੁਸੀਂ ਵੀ ਪਿਆਰੇ ਹੋ ਜਾਓ ਜਾਓ ਮੇਰਾ ਤੇ ਉਹ ਲੈਂਦੇ ਤੈਨੂੰ ਫੇਰ ਦੱਸੂਗਾ ਬਾਕੀ ਗੁਆਂਢੀ ਮਤਲਬ ਤੇਰਾ
ਇਹ ਸਾਰਾ ਕੁਛ ਗ੍ਰਹਿਆਂ ਵਿੱਚ ਕਰਪਿਆ ਹੋਇਆ, ਸਭ ਉਲਟ ਪੁਲਟ ਹੋਏ ਫੀਤੇ ਆ। ਲਿਆ ਮੈਨੂੰ ਹਸ਼ਤ ਰੇਖਾ ਦਿਖਾ। ਭਾਈਆ ਗੁੱਜਰ ਨਾਲ ਆ ਗਏ ਆਪਾਂ, ਚੰਗਾ ਵੀ ਰਿਸ਼ਤੇਦਾਰ। ਭੈਣ ਤੁਹਾਡੀ ਡੀਕਦੀ ਹੋਣੀ ਹੈ। ਚੰਗਾ ਵੀ ਗੁਜਰਾ। ਆ ਖੜੀ ਜੱਟ ਦੀ ਬੱਕੀ। ਓ ਬੱਲੇ, ਓ ਮੇਰੀ ਬੱਕੀ ਤੋਂ ਡਰਨ ਫਰਿਸ਼ਤੇ, ਜੱਟ ਤੋਂ ਡਰੇ ਖੁਦਾ। ਮੰਗਲ ਤੇ ਸ਼ੁਕਰ ਦੋਨੋਂ ਗ੍ਰਹਿ ਕਿੱਥੇ ਤੇਰੇ ਘਰ ਚ ਪ੍ਰਵੇਸ਼ ਕਰ ਰਹੇ ਨੇ, ਮਿਲ ਕੇ ਤੰਗ ਪਰੇਸ਼ਾਨ ਕਰਨਗੇ ਭਾਈ। ਛੱਡ ਯਾਰ। हिंदुस्तान और पाकिस्तान की जंग एक गंभीर मसला बनता जा रहा है। सूत्रों से पता चला है कि दोनों मुल्कों के वजीर आजम अमेरिका में बैठक करेंगे। तब तक सरहद के सभी गांवों में इमरजेंसी लागू रहेगी। समाचार में बस इतना ही। नमस्कार। आ गया पुत्र। रोटी लेके आवा। अंदर ही लिया रती है। ਇੰਨਾ ਚਿਰ ਕਿੱਥੇ ਰਹਿ ਗਏ ਸੀ ਤੁਸੀਂ? ਕੀ ਗੱਲ, ਜੀ ਨਹੀਂ ਲੱਗਾ ਮੇਰੇ ਬਗੈਰ। ਕਮਲੀਏ, ਰੱਬ ਨਾ ਕਰੇ ਜੇ ਮੈਨੂੰ ਕੁਝ ਹੋ ਜੇ ਫਿਰ ਕਿੱਦਾਂ ਰਹੇਂਗੀ? ਰੱਤੀਏ, ਇਕੱਲੇ ਰਹਿਣਾ ਵੀ ਸਿੱਖ ਲੈ। ਉਹ ਬੰਦੇ ਨੂੰ ਦੋ ਚਾਰ ਦਿਨ ਵਾਂਢੇ ਹੀ ਜਾਣਾ ਪੈ ਜਾਂਦਾ। ਇਹ ਵਾਂਢੇ ਵਾਲੀ ਗੱਲ ਤੇ ਠੀਕ ਹੈ, ਪਰ ਮਰਨ ਵਾਲੀ ਗੱਲ ਦੁਬਾਰਾ ਨਾ ਬੋਲੀ। ਮੇਰਾ ਤੇਰੇ ਬਿਨਾਂ ਦਿਲ ਨਹੀਂ ਲੱਗਦਾ। ਆਇਓ ਮਰ ਜਾ ਗੁੜ ਖਾ ਕੇ ਹੀਰ ਦੀ ਨਿੱਕੀ ਹੈ ਭੈਣੇ। ਗੱਲ ਸੁਣ, ਭੁੱਖ ਬੜੀ ਲੱਗੀ ਹੈ ਤੇ ਆਪਣੇ ਇਹਨਾਂ ਚੂੜੇ ਵਾਲੇ ਹੱਥਾਂ ਨਾਲ ਰੋਟੀ ਤੇ ਖਵਾ ਦੇ। ਗੁੱਸੇ ਨਾ ਹੋਇਆ ਕਰ, ਹੱਸਦੀ ਰਿਹਾ ਕਰ, ਤੇਰੇ ਮੂੰਹ ਤੇ ਗੁੱਸਾ ਫੱਬਦਾ ਨਹੀਂ। ਹੁਣ ਤੇ ਹੱਸ ਦੇ। ਉਹ ਘਰ ਵਾਲੇ, ਉਹ ਕਿੱਦਾਂ ਕਰ ਲਈਆਂ ਸਫਾਈਆਂ? ਤੂੰ ਫਿਕਰ ਕਾਹਤੋਂ ਕਰਦਾ? ਰੱਬ ਤੇਰੀਆਂ ਆਸਾਂ ਨੂੰ ਬੂਰ ਪਾਊ, ਕਦੇ ਕਦੇ ਗੁਰਦੁਆਰੇ ਵੀ ਜਾਇਆ ਕਰ। ਲੈ ਕਰਤੀ ਨਾ ਗੱਲ ਉਹੀ ਭਾਬੀ ਨੇ, ਉਹ ਗੁਰਦੁਆਰਾ ਹੁਣ ਘਰ ਚੱਕ ਕੇ ਲੈ ਆਈਏ। ਬਾਈ ਤਿੰਨ ਟਾਈਮ ਲੰਗਰ ਉੱਥੇ ਹੀ ਚੱਲਦਾ, ਹੁਣ ਤਾਂ ਬਾਈ ਪਾਠੀ ਵੀ ਗਹਿਰੀ ਅੱਖ ਨਾਲ ਦੇਖਦਾ ਬਾਈ ਫੇਰ ਆ ਗਿਆ ਲੰਗਰ ਜਗਾ। ਮੈਂ ਤੇਰੀ ਮਕੌਲ ਦੀ ਆਤ ਨਾ ਗਈ। ਉਹ ਚਾਚਾ, ਕਦੋਂ ਆਣਾ ਪ੍ਰਾਹੁਣਿਆਂ ਨੇ? ਮੇਰਾ ਤਾਂ ਮੂੰਹ ਦਾ ਪਾਊਡਰ ਵੀ ਲੱਥ ਗਿਆ। ਉਹ ਮੇਰੀ ਸੋਹਣੀ ਧੀ ਰਾਣੀ, ਚਿੰਤਾ ਨਾ ਕਰ ਤੂੰ। ਉਹ ਚਾਚਾ ਛੇਤੀ ਜਾ ਕੇ ਕੁੜੀ ਵਾਲੇ ਨੂੰ ਲੈ ਕੇ ਆ। ਮੈਂ ਤੇ ਸਵੇਰ ਦਾ ਇਧਰ ਫਲੇਲ ਲਾਈ ਬੈਠੀ। ਚਿੰਤਾ ਨਾ ਕਰੋ ਤੁਸੀਂ, ਫਿਕਰ ਨਾ ਕਰੋ। ਉਹ ਜਿਹੜਾ ਮੁੰਡਾ ਆ ਉਹਨੂੰ ਵੀ ਨੂੰ ਆਓ, ਉਹਦਾ ਬੂਥਾ ਬਾਥਾ ਸਵਾਰੋ। ਉਹ ਚਾਚਾ, ਮੈਂ ਤਾਂ ਤੜਕੇ ਦਾ ਨਹਾ ਕੇ ਬੈਠਾ, ਕਿੱਥੇ ਆ ਕੁੜੀ ਵਾਲੇ? ਤੂੰ ਛੇਤੀ ਪ੍ਰਾਹੁਣੇ ਨੂੰ ਲੈ ਕੇ ਆ। ਠੀਕ ਆ, ਮੈਂ ਗਿਆ ਤੇ ਆਇਆ। ਆ ਯਾਰ ਕਮਾਲ ਕਰਦੇ ਤੁਸੀਂ, ਉਹ ਤੁਸੀਂ ਅਜੇ ਇੱਥੇ ਹੀ ਆ? ਆ ਭਾਬੀ ਸੁਰਗੀ ਸੁਰਗੀ ਲਾ ਕੇ ਰੋ ਚਾਚਾ। ਵੇਖ ਸਿੱਬੋ, ਵੇਖਦੀ ਤਾਂ ਮੈਂ ਸਾਰੀ ਉਮਰ ਦੀ ਆਈ ਆ, ਪਰ ਫਰਕ ਤਾਂ ਕੋਈ ਪਿਆ ਨਹੀਂ।
ਗੱਲ ਮੈਂ ਤੈਨੂੰ ਇਹ ਨਹੀਂ ਕਹਿ ਰਿਹਾ ਸ਼ਿਬੋ, ਮੈਂ ਕਹਿ ਰਿਹਾ ਬਈ ਆਪਣੇ ਵਿਆਹ ਵੇਲੇ ਤਾਂ ਤੇਰੇ ਮਾਂ ਪਿਓ ਨੇ ਧੋਖਾ ਖਾ ਲਿਆ ਸੀ, ਪਰ ਹੁਣ ਆਪਾਂ ਨਹੀਂ ਖਾਣਾ। ਅੱਛਾ, ਆਪਾਂ ਨੇ ਕੁੜੀ ਵਾਸਤੇ ਮੁੰਡਾ ਉੱਚਾ ਲੰਬਾ ਗੱਭਰੂ ਜਵਾਨ ਦੇਖ ਕੇ ਹੀ ਰਿਸ਼ਤੇ ਨੂੰ ਹਾਂ ਕਰਨੀ ਹੈ, ਨਹੀਂ ਮੇਰੇ ਵੱਲੋਂ ਸਾਫ਼ ਇਨਕਾਰ ਹੈ। ਮੇਰੀ ਗੱਲ ਸੁਣੋ ਜੀ, ਧੋਖਾ ਮੇਰੇ ਮਾਂ ਪਿਓ ਨੇ ਨਹੀਂ ਕਰਿਆ ਸੀ, ਤੁਸੀਂ ਫੋਟੋ ਆਪਣੇ ਮੂੰਹ ਦੀ ਭੇਜੀ ਸੀ, ਨਾ ਕਿ ਲੱਤਾਂ ਦੀ। ਇਹ ਤਾਂ ਮਾਂ ਪਿਓ ਦੇ ਸਮਝਾਉਣ ਤੇ ਮੈਨੂੰ ਗਲ ਪਿਆ ਡਮਰੂ ਵਜਾਉਣਾ ਹੀ ਪਿਆ। ਓਹੋ ਸ਼ਿਬੋ, ਡਮਰੂ ਨਹੀਂ ਹੁੰਦਾ, ਢੋਲ ਹੁੰਦਾ। ਢੋਲ ਤੇਰੇ ਜਿਹਾ ਤਾਂ ਡਮਰੂ ਹੁੰਦਾ, ਢੋਲ ਤਾਂ ਵੱਡਾ ਹੁੰਦਾ ਸੁੱਖ ਨਾਲ। ਮੈਂ ਤੈਨੂੰ ਡਮਰੂ ਨਜ਼ਰ ਆ ਰਿਹਾ, ਤੂੰ ਸਾਈਕਲ ਰੋਕ। ਮੈਂ ਤੈਨੂੰ ਡਮਰੂ ਨਜ਼ਰ ਆ ਰਿਹਾ। ਨਹੀਂ ਪੂਰੀ ਸਾਹਿਬ, ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਤੁਸੀਂ ਕੌਣ? ਮੈਂ ਆ ਬਸਣ ਵਿਚੋਲਾ। ਫੇਰ ਕਿਸ ਚੀਜ਼ ਦਾ ਓਲਾ? ਬੋਲੋ ਬੋਲਾ। ਉਹ ਕਮਾਲ ਦਾ ਬੰਦਾ, ਇਦਾਂ ਥੋੜੀ ਸਤਿ ਸ੍ਰੀ ਅਕਾਲ ਬੁਲਾਈ ਦੀ ਆ। ਪੁੱਤ, ਇਹ ਤਾਂ ਇੰਜ ਨਿਕਲਿਆ ਜਿਵੇਂ ਝਾੜੀਆਂ ਚੋਂ ਸੱਪ ਨਿਕਲਦਾ ਹੋਵੇ। ਬਾਪੂ ਚੱਲੀਏ, ਭੁੱਖ ਬਹੁਤ ਲੱਗੀ ਆ। ਹੁਣ ਮੈਨੂੰ ਖਾ ਲਾ, ਨਾਲੇ ਡਕਾਰ ਵੀ ਨਾ ਲਈ, ਤੇਰੀ ਭੁੱਖ ਨੇ ਤਾਂ ਮੈਨੂੰ ਅੱਧਾ ਕਰਤਿਆ। ਮੈਨੂੰ ਲੱਗਦਾ ਭੁੱਖਿਆਂ ਨਾਲ ਬਹੁਤ ਬਹਿ ਗਿਆ, ਇਹ ਤਾਂ ਛਾਪ ਆਉਂਦੇ। ਹੈਂ, ਕੀ ਕਿਹਾ? ਉਹ ਮੇਰਾ ਮਤਲਬ ਕਹਿਣ ਦਾ ਪੂਰੀ ਸਭ ਤੁਸੀਂ ਪਕਾਈ ਬਹੁਤ ਮਾਰਦੇ। ਤੂੰ ਮੁੰਡੇ ਵਾਲਿਆਂ ਦਾ ਘਰ ਦਿਖਾ। ਚਲੋ ਆਫ ਮੇਰੇ ਨਾਲ। ਛਵਾ ਛਵਾ ਲੈ ਲਿਆ, ਹੌਲੀ ਹੌਲੀ ਲੈ ਲਿਆ। ਇਹਨੂੰ ਨਾ ਬੂਹਾ ਨਾ ਖੁੰਡਾ। ਉਹ ਭਾਬੀ, ਤੂੰ ਬੂਹਾ ਕੁੰਡਾ ਨਾ ਦੇਖ, ਤੂੰ ਮੁੰਡਾ ਵੇਖ, ਨਿਰਾ ਗਊ, ਚਾਹੇ ਕੁੜੀ ਗਾਲਾਂ ਕੱਢੀ ਜਾਵੇ, ਇਹਨੇ ਅੱਗੋਂ ਨਹੀਂ ਬੋਲਣਾ। ਮੁੰਡਾ ਜਮਾ ਸਿੱਧਾ। ਸ਼ਿਬੋ, ਮੈਨੂੰ ਤਾਂ ਦਾਲ ਚ ਕੁਛ ਕਾਲਾ ਲੱਗਦਾ ਹੈ। ਨਾ ਦਾਲ ਕਿੱਥੋਂ ਨਾਪੀ ਕਾਲੀ, ਇਹ ਤਾਂ ਘਰ ਦਾਲ ਹੀ ਨਹੀਂ ਬਣਾਉਂਦੇ। ਕੀ ਮਤਲਬ? ਸਿੱਧੀ ਗੁਰੂ ਘਰੋਂ ਆਉਂਦੀ। ਬੇਬੇ ਭੁੱਖ ਬਹੁਤ ਲੱਗੀ ਆ। ਚੁੱਪ ਹੋ ਯਾਰ, ਮੈਨੂੰ ਛੱਡ, ਮੈਨੂੰ ਤਾਰੋ ਪਹਿਲਾਂ। ਹਾਂ ਲਾਓ ਬਈ, ਕੱਖ ਲਾਓ ਹੁਣ। ਆ ਜਾ ਆ ਜਾ ਬਾਪੂ, ਆ ਜਾ, ਧਿਆਨ ਹੌਲੀ ਹੌਲੀ ਲਾਈ ਹੋਏ, ਬੜੀ ਨਿਮਾਣੀ ਜੀ ਚੀਜ਼ ਆ। ਚਲੇ ਬਸ ਨਾ, ਮੈਨੂੰ ਤਾਂ ਮੁੰਡੇ ਦਾ ਨਾਂ ਵੀ ਨਹੀਂ ਚੰਗਾ ਲੱਗਦਾ, ਪੁੰਨੂ। ਹਾਂ ਭਾਬੀ, ਜੇ ਤੈਨੂੰ ਪੁੰਨੂ ਨਹੀਂ ਚੰਗਾ ਲੱਗਦਾ, ਤੂੰ ਰਾਂਝਾ ਰੱਖ ਲੈ, ਆਪਣਾ ਰਾਂਝਾ ਰਾਜੀ ਕਰੋ। ਚਲੋ ਅੱਜ। ਸਤਿ ਸ੍ਰੀ ਅਕਾਲ ਜੀ, ਆਓ ਜੀ, ਆਓ ਜੀ, ਬੈਠੋ ਜੀ, ਬੈਠੋ। ਤੁਸੀਂ ਮਹਾਰਾਜ ਪੰਡਿਤ ਜੀ। ਵੈਸੇ ਵਸਨ ਨੇ ਤਾਂ ਤੁਹਾਨੂੰ ਦੱਸੇ ਦਿੱਤਾ ਹੋਣਾ, ਮੈਂ ਪੁਰਸ਼ਵਿੰਦਰਪਾਲ ਸਿੰਘ ਰੋਡਾ। ਹਾਂਜੀ ਹਾਂਜੀ, ਤੁਸੀਂ ਮੈਨੂੰ ਨਾ ਵੇਖੋ, ਮੇਰੀ ਘਰ ਵਾਲੀ ਨੂੰ ਵੇਖੋ। ਬਾਪੂ, ਅੱਛਾ ਜੀ। ਮੇਰਾ ਮਤਲਬ ਤੁਸੀਂ ਗਲਤ ਲੈ ਗਏ। ਹਾਂਜੀ, ਮੇਰੇ ਕੱਦ ਕੱਟਦੇ ਨਾ ਜਾਓ, ਮੇਰੀ ਕੁੜੀ ਜਮਾਂ ਹੀ ਆਪਣੀ ਮਾਂ ਤੇ ਗਈ ਹੈ। ਅੱਛਾ ਅੱਛਾ, ਇਹ ਗੱਲ ਹੈ ਜੀ। ਸਾਡੀ ਕੁੜੀ ਤਾਂ ਫਿਲਮਾਂ ਨਹੀਂ ਹੈ, ਕੁੜੀਆਂ ਵਰਗੀ ਹੈ, ਰੱਜ ਕੇ ਸੁਨੱਖੀ ਹੈ। ਤੇ ਭੈਣੇ, ਮੁੰਡਾ ਵੀ ਕਿਸੇ ਗੱਲੋਂ ਘੱਟ ਨਹੀਂ ਹੈ, ਵੇਖਿਆ ਭੁੱਖ ਲੈਂਦੀ ਹੈ। ਹਾਂਜੀ, ਨਾ ਮੁੰਡਾ ਕਿੱਥੇ ਹੈ ਭਲਾ? ਲਓ, ਆ ਮੁੰਡਾ ਤੁਹਾਡੇ ਸਾਹਮਣੇ ਬੈਠਾ ਜੀ। ਇਹ ਤਾਂ ਮੇਰੇ ਨਾਲੋਂ ਕੱਦ ਚ ਥੋੜਾ ਕੁ ਵੱਡਾ ਹੈ। ਮੁੰਡੇ ਨੇ ਕੱਪੜੇ ਕਿੱਦਾਂ ਦੇ ਪਾਏ? ਉਹ ਪੂਰੀ ਸਾਹਿਬ, ਮੇਰੀ ਗੱਲ ਸੁਣੋ, ਆ ਮੁੰਡਾ ਉਰਲਾ ਆ, ਪਰਲਾ ਨੀ। ਕਾਕਾ ਜੀ, ਜਰਾ ਖੜੇ ਹੋ ਕੇ ਦਿਖਾਓ, ਹੁਣ ਤੇਰੇ ਹੱਥ ਫੀਤਾ ਨਾ ਬਣਾ ਦਈਏ। ਵਾਹ ਬਈ ਵਾਹ, ਵਸਨ ਸਾਡੇ ਵੱਲੋਂ ਹਾਂ ਆ। ਪੁਰੀ ਸਾਹਿਬ, ਜੇ ਤੁਹਾਡੇ ਵੱਲੋਂ ਹਾਂ ਆ, ਤੇ ਇਧਰ ਧਰਮਸੋਲ ਨੂੰ ਵੀ ਹਾਂ ਆ। ਹਾਂਜੀ ਹਾਂ, ਬਿਲਕੁਲ। ਲੈ, ਦੋ ਮੁਬਾਰਕਾਂ। ਦੋ ਤੋਲੇ ਦੀਆਂ ਵਾਲੀਆਂ ਲਾਉਂਗੀ ਵਿਆਹ। ਹਾਂਜੀ, ਲੈ ਲਿਓ ਜੀ, ਲੋ ਬਾਈ ਜੀ, ਲੋ ਬਾਈ ਜੀ, ਮਿੱਠਾ ਬਾਪੂ ਲੱਡੂ। ਪਹਿਲਾਂ ਇਹਨੂੰ ਖਵਾਓ। ਲੈ ਫੜ ਪੁੱਤ, ਲੈ। ਬੜਾ ਚੰਗਾ ਪਰਿਵਾਰ ਆ ਬਾਈ। ਲਓ ਲਓ ਬਾਪੂ। ਪੁੱਤਰਾ, ਲੱਗਦਾ ਧਰਮੇ ਦੇ ਘਰੇ ਖੁਸ਼ੀਆਂ ਦਾ ਨਗਾਰਾ ਫੇਰ ਵੱਜ ਗਿਆ। ਉਹ ਵੱਜ ਲੈਣ ਦੇ ਭੂਆ, ਕਿੰਨੇ ਕੁ ਦਿਨ ਵੱਜੂਗਾ, ਮੁੱਲੇ ਦੀ ਦੌੜ ਮਸੀਤ ਤੱਕ। ਗੁੱਜਰ ਦੇ ਪਿੰਜਰੇ 'ਚ ਪੰਛੀ ਤਾਂ ਪੈ ਗਿਆ ਹੈ,
ਜਿਸ ਦਿਨ ਪਿੰਜਰੇ ਨੂੰ ਜਿੰਦਾ ਲਾਤਾ ਫਿਰ ਉਸੇ ਦਿਨ ਸਾਡੇ ਕਹਿਣ ਤੇ ਉਡਾਰੀਆਂ ਮਾਰੂ। ਮੈਂ ਸਮਝੀ ਨਹੀਂ ਗੁਜਰਾ। ਓ ਭੂਆ, ਰੱਤੀ ਦਾ ਘਰ ਵਾਲਾ ਸਾਡੇ ਨਾਲ ਆੜੀ ਪਾ ਬੈਠਾ ਏ। ਸਾਡੀ ਸ਼ਰਾਬ ਉਹਦੇ ਹੱਡਾਂ ਵਿੱਚ ਰਚ ਗਈ ਏ ਤੇ ਜਿੱਦਣ ਘਰ ਕਰ ਗਈ ਅਸੀਂ ਮਦਾਰੀ ਤੇ ਉਹ ਬਾਂਦਰ। ਸਦਕੇ ਜਾਵਾਂ ਭਤੀਜੇ, ਵੈਰ ਤਾਂ ਕਦੇ ਭੁੱਲਦਾ ਹੀ ਨਹੀਂ, ਪਰ ਪੁੱਤਰਾ ਜਿਹੜਾ ਵੀ ਕੰਮ ਕਰਨਾ ਸੋਚ ਸਮਝ ਕੇ ਕਰਨਾ। ਮੇਰੇ ਪਿੰਡ ਦਾ ਮਸਲਾ, ਕਿਤੇ ਇਸ ਉਮਰੇ ਘਰੋਂ ਬੇਘਰ ਨਾ ਹੋ ਜਾ। ਘਰੋਂ ਬੇਘਰ ਆਪਾਂ ਨਹੀਂ, ਹੁਣ ਉਹ ਹੋਣਗੇ। ਰੱਤੀ ਦੀਆਂ ਖੁਸ਼ੀਆਂ ਨੂੰ ਗਮੀਆਂ 'ਚ ਬਦਲਣਾ ਇਹੀ ਗੁੱਜਰ ਦੀ ਆਖਰੀ ਇੱਛਾ ਏ। ਪੁੱਤਰਾ, ਸਿਰ 'ਤੇ ਚੜ੍ਹਿਆ ਇਸ਼ਕ ਦਾ ਜਨੂਨ ਸਿਰੇ ਤਾਂ ਚੜ੍ਹ ਜਾਂਦਾ, ਪਰ ਬਲੀ ਦੇਣੀ ਪੈਂਦੀ ਹੈ। ਮੈਂ ਕਿਹਾ ਜੀ ਚਾਹ ਤਾਂ ਪੀ ਲੈਣੀ ਸੀ, ਕਦੋਂ ਦੀ ਬਣਾਈ ਰੱਖੀ ਹੈ। ਚਾਹ ਤੂੰ ਪੀ ਲੈ, ਮੈਂ ਪੈਲੀ ਤੇ ਚੱਲਿਆ ਗੇੜਾ ਮਾਰਨ। ਚੰਗਾ ਭਈਆ। ਹਾਂ, ਚਾਹ ਦਾ ਟਾਈਮ ਨਹੀਂ ਤੇਰਾ, ਚੂਹ ਦਾ ਟਾਈਮ ਆ। ਮੈਨੂੰ ਪਤਾ ਤੂੰ ਕਿਹੜੇ ਯਾਰਾਂ ਬੇਲੀਆਂ ਕੋ ਚੱਲਾਂ, ਨਾ ਜਾਇਆ ਕਰ, ਚੰਗੇ ਲੋਕ ਨਹੀਂ ਆਓ। ਓਏ ਭੋਲਿਆ ਪੰਛੀਆ, ਤੂੰ ਫਿਕਰ ਨਾ ਕਰਿਆ ਕਰ, ਪਰ ਮੈਨੂੰ ਚੰਗੇ ਮਾੜੇ ਰਾਵਾਂ ਦਾ ਸਾਰਾ ਪਤਾ। ਅੱਜ-ਕੱਲ ਕੁੜੀ ਮੁੰਡੇ ਦੇ ਨੱਥ ਪਾਈ ਚੰਗੀ। ਆ ਤਾਂ ਭੈਣੇ ਤੂੰ ਜਮਾ ਠੀਕ ਕਿਹਾ, ਜਮਾਨਾ ਹੈ ਨੀ ਕਿਸੇ ਕਾਰੀ ਦਾ। ਭਾਈ ਮੇਰੀ ਗੱਲ ਸੁਣ ਲਾ ਧਰਮ ਸਿਆ, ਮੰਗਣੇ ਵੇਲੇ ਤਾਂ ਤੂੰ ਮੈਨੂੰ ਨਹੀਂ ਬੁਲਾਇਆ, ਹੁਣ ਵਿਆਹ ਤੇ ਜ਼ਰੂਰ ਬੁਲਾ ਲਈ। ਨਾਲੇ ਆ ਗੁੱਸੇ ਗਿਲਿਆਂ ਦਾ ਕੀ ਹੈ, ਇਹ ਤਾਂ ਚੱਲਦੇ ਹੀ ਰਹਿੰਦੇ ਆ। ਲੈ ਭੈਣ, ਤੇਰੇ ਨਾਲ ਕਾਹਦਾ ਗੁੱਸਾ ਗਿਲਾ। ਆ ਤਾਂ ਜੇ ਤੂੰ ਸੱਚ ਪੁੱਛੇ, ਮੰਗਣਾ ਐਵੇਂ ਕਾਹਲੀ ਕਾਹਲੀ ਹੋ ਗਿਆ। ਵਿਆਹ ਨੂੰ ਆਪਾਂ ਲਾਉਣੇ ਰੌਣਕਾਂ, ਇਹੋ ਜਿਹੀ ਕਿਹੜੀ ਗੱਲ ਹੈ। ਨਾਲੇ ਕਹਿੰਦੇ ਰੱਬ ਨੇ ਜਿੱਥੇ ਲਿਖਿਆ ਦਾਣਾ ਉੱਥੇ ਜਾ ਕੇ ਖਾਣਾ। ਕੋਈ ਨੀ ਭੈਣੇ, ਮਿਲਦੇ ਆਪਾਂ ਵਿਆਹ ਨੂੰ। ਹੈ ਲੈ, ਮਿਲਾਂਗੇ ਕਿਉਂ ਨਹੀਂ, ਜ਼ਰੂਰ ਮਿਲਾਂਗੇ। ਨਾਲੇ ਅੱਜ ਕੱਲ੍ਹ ਗੁੱਜਰ ਤੇ ਢੋਲ ਦੀ ਬੜੀ ਦੋਸਤੀ ਹੈ, ਹਰ ਰੋਜ਼ ਮੋਟਰ ਤੇ ਇਕੱਠੇ ਹੁੰਦੇ ਆ, ਬੜੇ ਸੋਹਣੇ ਲੱਗਦੇ। ਰੱਬਾ ਨਜ਼ਰ ਨਾ ਲੱਗ ਜੇ ਕਿਸੇ ਦੀ। ਮੈਂ ਚੱਲਦੀ ਹਾਂ ਫਿਰ। ਢੋਲਿਆ, ਮੁਬਾਰਕਾਂ ਯਾਰ, ਅੱਜ ਦੀ ਬੋਤਲ ਤੇਰੇ ਸਾਲੇ ਪੁੰਨੂ ਦੀ ਮੰਗਣੀ ਦੀ ਖੁਸ਼ੀ ਵਿੱਚ। ਮੁਬਾਰਕਾਂ ਬਈ, ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਰਿਸ਼ਤੇਦਾਰੋ। ਗੁਜਰਾ, ਮੈਂ ਯਾਰ ਤੇ ਬੜੇ ਵੇਖਿਆ ਵੀ ਜ਼ਿੰਦਗੀ 'ਚ, ਪਰ ਤੇਰੇ ਵਰਗਾ ਨਹੀਂ ਵੇਖਿਆ ਯਾਰ। ਮੈਂ ਤਾਂ ਇਹ ਚਾਹੁੰਦਾ ਕਿ ਸਾਡੀ ਜਿਹੜੀ ਯਾਰੀ ਹੈ ਉਹ ਪਿੰਡ ਵਾਲਿਆਂ ਲਈ ਮਿਸਾਲ ਬਣ ਜੇ। ਪ੍ਰਾਹੁਣਾ ਸਾਹਿਬ, ਆਪਣਾ ਬਾਈ ਗੁਜਰ ਜੀ ਕਿਸੇ ਨਾਲ ਯਾਰੀ ਲਾ ਲਵੇ ਨਾ ਤਾਂ ਪਿੱਛੇ ਮੁੜ ਕੇ ਨਹੀਂ ਦੇਖਦਾ। ਪਿੱਛੇ ਮੁੜਨਾ ਤਾਂ ਫਿਰ ਜੱਟ ਦੇ ਲਿਖਾਂ 'ਚ ਵੀ ਨਹੀਂ ਲਿਖਿਆ ਰੱਬ ਨੇ, ਅਤੇ ਜਿਹੜਾ ਮੇਰੀ ਪਿੱਠ 'ਤੇ ਵਾਰ ਕਰਦਾ ਹੈ ਮੈਂ ਉਹਨੂੰ ਨਾ ਜਿਉਂਦਿਆਂ 'ਚ ਛੱਡਣਾ ਅਤੇ ਨਾ ਮੋਇਆਂ 'ਚ। ਮੈਂ ਬੜੇ ਕੱਬੇ ਸਵਾਦ ਆ ਜੇ ਰਿਸ਼ਤੇਦਾਰੋ। ਵੈਸੇ ਕਦੋਂ ਕਦੋਂ ਵਿਆਹ ਧਰਦਾ ਪੁੰਨੂ ਦਾ? ਬਸ ਢੋਲ ਵੱਜਣ ਹੀ ਵਾਲਾ, ਤੁਸੀਂ ਤਿਆਰੀਆਂ ਖਿੱਚੋ। ਬਾਕੀ ਦੀਆਂ ਗੱਲਾਂ ਛੱਡ ਢੋਲਿਆ, ਤੇਰਾ ਸੱਸ ਔਰ ਜਮਾਂ ਹੀ ਰੱਬ ਦਾ ਰੂਪ ਆ। ਜਿੰਨੀ ਪੂਜਾ ਕਰ ਲਓ ਓਨੀ ਥੋੜ੍ਹੀ ਆ, ਤੂੰ ਕਰਮਾਂ ਵਾਲਾ ਏ ਜਿਹਨੂੰ ਇਹੋ ਜਿਹਾ ਸੱਸ ਸਹੁਰਾ ਮਿਲਿਆ। ਤੂੰ ਸਹੀ ਕਿਹਾ ਗੁਜਰਾ, ਬੜੇ ਨੇਕ ਸੁਭਾਅ ਦੇ ਨੇ ਦੋਵੇਂ ਜੀ। ਰੱਤੀ ਵੀ ਬੜੇ ਨੇਕ ਸੁਭਾਅ ਦੀ ਆ ਯਾਰ, ਉਹਦੀਆਂ ਨਜ਼ਰਾਂ ਤੋਂ ਮੈਂ ਦੋ ਪਲ ਲਈ ਦੂਰ ਕੀ ਹੁੰਦਾ, ਉਹਦੀ ਤਾਂ ਦਿਲ ਦੀ ਧੜਕਣ ਹੀ ਖਲੋ ਜਾਂਦੀ ਹੈ ਯਾਰ। Thank you.
ਇਹਨੂੰ ਕੀ ਹੋ ਗਿਆ ਹੁਣ? ਇਹਨੂੰ ਕੀ ਹੋਣਾ ਬਾਈ, ਇਹਨੂੰ ਕੁੜੀ ਯਾਦ ਆ ਗਈ ਆ। ਮੈਨੂੰ ਤੇਰੇ ਨਾਲ ਪੂਰੀ ਪੂਰੀ ਹਮਦਰਦੀ ਹੈ ਗੁਜਰਾ। ਕੀ ਦੇ ਕਰਮਾਂ 'ਚ ਕੀ ਲਿਖਿਆ ਕੀ ਨਹੀਂ, ਕਿਹਨੂੰ ਕੀ ਦੇਣਾ ਕੀ ਨਹੀਂ, ਇਹ ਸਭ ਉਸ ਰੱਬ ਦੇ ਹੱਥ ਹੈ। ਮੈਨੂੰ ਤੇਰੇ ਦਿਲ ਦੇ ਮਾਮਲੇ ਨਾਲ ਪੂਰੀ ਪੂਰੀ ਹਮਦਰਦੀ ਹੈ। ਤੂੰ ਵੇਖੀ ਗੁਜਰਾ, ਜਿੰਨਾ ਤੂੰ ਉਹਦੇ ਲਈ ਕਲਪਦਾ ਉਹ ਵੀ ਕਲਪੂਗੀ। ਸੁੱਖ ਤਾਂ ਹੈ ਆਪਣਾ ਢੋਲ ਸਿਓ, ਹੁਣ ਨਵੇਂ ਨਵੇਂ ਰਿਸ਼ਤੇ ਤੇ ਨਵੇਂ ਨਵੇਂ ਯਾਰ ਬਣਾਉਂਦਾ, ਉਹ ਵੀ ਆਪਣੇ ਸਹੁਰੇ ਪਿੰਡ ਰਹਿ ਕੇ। ਕੀ ਕਿਹਾ? ਹਾਂ ਇਹੀ ਸੱਚ ਹੈ, ਉਹ ਹੁਣ ਰੋਜ਼ ਗੁੱਜਰ ਨਾਲ ਬਹਿ ਕੇ ਦਾਰੂ ਪੀਂਦਾ। ਹੁਣ
तेल भी हैगा सर्विस भी कराई सी इहदी पता नहीं इहनू की हो गया उत्तों तो सारे चंगे लगदे ने पता उदो लगदा जदों सारा उजड़ पुजड़ जांदा है की मतलब है तेरा तू कहना की चाहनी है ना गुज्जर नाल तुहाडी कदों दी बुरकी सांझी होई है ओए जदों दा मैं तुहाडे पिंड आया होर कदों दा ना गल सुन तू तो मैनू इंज पुछण डई है जिवें मैं बहुत वड्डा गुनाह करके आया कोई गुनाह नहीं सरदार जी तुसी मेरे बापू दे असूलां दे खिलाफ जा रहे हो तुहानू नहीं पता गुज्जर नू मेरा परिवार नफरत करदा है नफरत तुसी गुज्जर नाल दारू विच तारियां ला रहे हो तारियां ओए मैं कोई लाण दा भुखा रतिए ओए ओ ते खादी पीती जो दे नाल मेरी यारी पैगी ओए 5 किले पौए आउंदी है जट नू आखे नफरत करदे ने ओए ओ ते तुहाडे परिवार दी सिफत ही बड़ी करदा है मेरे कोल ओ मेरे नाल दारू घट पींदा है ते तुहाडी सिफत वध करदा है हाथी दे दंद दिखाण वाले होर हुंदे है ते खाण वाले होर देखो सरदार जी मैं इस पिंड दी हां मैनू पता इस पिंड दा केड़ा बंदा चंगा है ते केड़ा माड़ा रब दा वास्ता पैर पुट्टन तो पहला एक बारी जरूर सोच लियो किते अग्गे टोया ते नहीं मैं तानू खोना नहीं चाहुंदी जे तानू कुछ हो गया ना ते मैं मर जावांगी अच्छा जी कवलिए तो मैंने दस्से नहीं तू मैनू इन्ना प्यार करनी है तानू मेरी सोह है तुसी अग्गे तो गुज्जर नाल कदे भी दारू नहीं पियोगे ओ मैं क्या ताड़ा क्या सिर मत्थे मेरी सरकार ताड़ा हुकम सिर मत्थे मैं क्या चलिए करे ओ करे गाउन भाया आपा भंगड़ा भी पाउणा है चलो चलिए पहले इनू स्टार्ट ते कर लो अच्छा चल नहीं बकिए इज्जत रख ली फिर अपने ढोलन दी बैदा जटी फिर मगर ओ बल्ले बल्ले आ चल भी चल शेरनी है बंद ना हो जी हां बल्ले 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 हाय हाय जा परा
ਸ਼ਗਨਾਂ ਦਾ ਵੇਲਾ ਭਾਈ ਹੈ ਚਲੋ ਭਾਈ ਮੇਰੀ ਗੱਲ ਸੁਣ ਲਓ ਉੱਥੇ ਜਾ ਕੇ ਦਾਰੂ ਨਹੀਂ ਕਿਸੇ ਨੇ ਪੀਣੀ ਠੀਕ ਆ ਜੇ ਇੱਥੇ ਪੀਤੀ ਹੋਵੇ ਫੇਰ ਵਿਆਹ ਚੱਲੇ ਆ ਮਰਗ ਦੇ ਭੋਗ ਤੇ ਚੱਲੇ ਆ ਵੱਡਾ ਆਇਆ ਵਿਚੋਲਾ ਆ ਚਲੋ ਕਾਕਾ ਇੰਨਾ ਲੇਟ ਨਾ ਕਰੋ ਚਲੋ ਬਸ ਕਰੋ ਭਾਬੀ ਚਲੋ ਲਾਰੀ ਚ ਹੋਰ ਕਾਹਤੇ ਜਾਏਗਾ ਤੂੰ ਕਾਰ ਮੰਗਾਓ ਪ੍ਰਾਹੁਣਾ ਮੈਂ ਇਸ ਘਰ ਦਾ ਇੱਜਤ ਆ ਕੋਈ ਆਪਣੀ ਵੀ ਇਹਨਾਂ ਘਰ ਸ਼ਗਨਾ ਦੇ ਨਾਲ ਰੁਸੀ ਨਹੀਂ ਹੁੰਦਾ ਆ ਚਲੀਏ ਆ ਜਾ ਸ਼ੇਰਾ ਫੁੱਫੜਾ ਮਸਾ ਮਸਾ ਤਾਂ ਮੇਰਾ ਵਿਆਹ ਹੋ ਰਿਹਾ ਤੇਰੇ ਪੈਰੀ ਪੈਂਦਾ ਸ਼ਗਨਾ ਤਾਂ ਕਰਿਓ ਮੈਂ ਆ ਲਾਰੀ ਚ ਨਹੀਂ ਜਾਣਾ ਕਾਰ ਮੰਗਾਓ ਕਾਰ ਪ੍ਰਾਹੁਣਾ ਮੈਂ ਇਸ ਘਰ ਦਾ ਉਹ ਫੁੱਫੜਾ ਕਾਰ ਕੂਲ ਟਰੱਕ ਟਰੁੱਕ ਬੰਬੂ ਕਾਰ ਸਾਰਾ ਕੁਝ ਲੈ ਦੂੰ ਵਿਆਹ ਤੋਂ ਬਾਅਦ ਤੇਰੇ ਪੈਰੀ ਪੈਂਦਾ ਚੱਲ ਚੱਲ ਮੈਂ ਤਾਂ ਇੱਕ ਸਰਤ ਤੇ ਜਾਊਂ ਦੱਸ ਦੱਸ ਕਿਹੜੀ ਸ਼ਰਤ ਮੈਂ ਸਾਰਿਆਂ ਨਾਲ ਮੂਰੀ ਸੀਟ ਤੇ ਬੈਠੂ ਓਏ ਆ ਜਾ ਮੈਂ ਬਠਾਉਂਦਾ ਬਰਾ ਅੱਜ ਲਾਈਨ ਕੋਲ ਚਲਾਉ ਮੇਰਾ ਲਹੂ ਪੀ ਲਿਆ ਹੋਰ ਤਾਂ ਕੋਈ ਕੰਮ ਨੀ ਮੈਂ ਕੰਮ ਕਰ ਕਰਕੇ ਅੱਧੀ ਹੋਈ ਜਾਂਦੀ ਹਾਂ ਜਿਹੋ ਜਿਹਾ ਆਪ ਆ ਉਹੋ ਜੀ ਲਾ ਗੱਲ ਸੁਣਿਓ ਇੱਕ ਮਿੰਟ ਭੈਣ ਜੀ ਆਈ ਲੈ ਦੱਸ ਓ ਚਲੋ ਬੇਵਕੂਫ ਇਨਸਾਨੋ ਜਾ ਕੇ ਕੰਮ ਕਰੋ ਬਰਾਤ ਨੇ ਆਣਾ ਹੈ ਚੱਲ ਭੱਜ ਉਰੇ ਤੋਂ ਚੱਲ ਭੱਜ ਜਾ ਓਏ ਖੜ ਜੋ ਕੱਜਰੋ ਧਰਤੀ ਮਾਂ ਨੂੰ ਵੀ ਮੱਥਾ ਟੇਕ ਲਈਏ ਓ ਕੋਈ ਗੱਲ ਨਹੀਂ ਅਸੀਂ ਤਾਂ ਨੱਤੀ ਮੱਥਾ ਟੇਕਦੇ ਆ ਚੱਲ ਜਾਨ ਆਉਣ ਦਾ ਵੇਲਾ ਹੋ ਗਿਆ ਕਮਰਾ ਸ਼ਿੰਗਾਰਿਆ ਕਿ ਨਹੀਂ ਬੀਬੀ ਮੈਂ ਤਾਂ ਕਮਰਾ ਸ਼ਿੰਗਾਰ ਵੀ ਦਿੱਤਾ ਓਹੋ ਭੈਣੇ ਜਾਨ ਤਾਂ ਆ ਵੀ ਗਈ ਉਹ ਵੇਖ ਤੁਰੇ ਆਉਂਦੇ ਤੇ ਮੈਂ ਤਾਂ ਥਾਲੀ ਵੀ ਬਣਾ ਲਿਆ ਤੂੰ ਪਾਣੀ ਵਾਰਨ ਦੀ ਤਿਆਰੀ ਕਰ ਮੈਂ ਮਰ ਗਈ ਤੇ ਕੀ ਹੋਇਆ ਫਿੱਟੇ ਮੂੰਹ ਤੇਰਾ ਇਹੋ ਜਿਹੇ ਦਾ ਭਾਬੀ ਸੋਹਣੇ ਟਰੰਕ ਚ ਪਤਾ ਨੀ ਕਿਹੜੇ ਭਾਜੀ ਪਾਈ ਆ ਖੋਰੇ ਰੋੜੇ ਤੂੰ ਨਾ ਪੈ ਤੂੰ ਇੱਥੇ ਬੈਠ ਤੂੰ ਨਾ ਮਖੌਲੋ ਟਲਿਆ ਲੱਗੀ ਰਹਾ ਇਦਾਂ ਤੇਰਾ ਸੁਹਾਗ ਵਾਜਣ ਲੱਛਣ ਦੇਖ ਲੈ ਇਹਦੇ ਲੱਗੀ ਰਹਾ ਢੋਲਿਆ ਮੈਨੂੰ ਨਹੀਂ ਲੱਗਦਾ ਤੇਰੀ ਇਸ ਘਰ ਵਿੱਚ ਕੋਈ ਇੱਜ਼ਤ ਆ ਅਰ ਨਹੀਂ ਉਹ ਗੁਜਰਾ ਸਾਰਾ ਟੱਬਰੀ ਮੇਰੇ ਅੱਗੇ ਪਿੱਛੇ ਟੁਰਿਆ ਫਿਰਦਾ
मैं नहीं मानता। अच्छा फिर तू मनेगा कि मैं ढोलिया ठंड बड़ी है तेरे अंदर दी ठंड पजाउन दे लई मैं तेनू शराब पियाती ते बाहर दी ठंड तो बचन लई तेनू अंदर दी लोड़िया। अच्छा पर मैनू नहीं लगता तेनू ये अंदर सवाउणगे। जे तेनू अंदर सवा लिया फिर मैं मनू के तेरी इस घर विच इज्जत है। अच्छा ए गल ए ए ले पुत मुंह खोल ए हां जिंदा देख ला की करदी है भाभी तो चा नहीं चके जांदा धर्म से आ। चल पुत पैरी हाथ ला ਚੌਦੇ ਵਾਸਤੇ ਰੋ ਪੁੱਤ ਜਵਾਨੀਆਂ ਮਾਣੋ ਫੜ ਓਏ ਖੁਸ਼ ਰਹੋ ਚਲ ਚਲੋ ਆ ਜਾ ਦੇਖਿਆ ਜੋੜੀ ਆ ਬੁਰਨਾ ਅੱਖ ਲਾ ਜਾ ਓਏ ਅੱਜ ਦੇ ਕਮਰੇ ਚ ਮੈਂ ਸੋਣਾ ਲੈ ਆ ਪਰੋਣਾ ਬੇਕੂਫੀਆਂ ਕੀ ਕਰੀ ਜਾਂਦਾ ਅੱਗ ਤਾਂ ਬੜੇ ਚਿਰ ਦੀ ਬਲਦੀ ਸੀ ਮੈਂ ਤਾਂ ਤੇਲ ਪਾਇਆ ਹੁਣ ਵੇਖਦੇ ਆ ਭਖਦੀ ਕਦੋਂ ਤੱਕ ਏ। ਪ੍ਰਾਹੁਣਿਆ ਅਕਲ ਦੀ ਦੁਆ ਖਾ ਮੈਨੂੰ ਲੱਗਦਾ ਤੇਰਾ ਦਾਰੂ ਪੀ ਪੀ ਕੇ ਦਿਮਾਗ ਖਰਾਬ ਹੋ ਗਿਆ ਆ ਵੇਲਾ ਮਸ਼ਕਰੀਆਂ ਕਰਨ ਦਾ ਸ਼ਿਕਾਈ ਨਾ ਹੋਵੇ ਤਾਂ ਨਾ ਮਸ਼ਕਰੀਆਂ ਨੂੰ ਮੈਂ ਕਰਾ ਤੇਰੀਆਂ ਉਹ ਭੁਗੀਆਂ ਲੈ ਲਈਆਂ ਨੇ ਉਹੀ ਗੱਲ ਝੇਡਾ ਕਰਦਾ ਗੱਲ ਸੋਣੇ ਵਿਚੋਲਿਆ ਵਿਚੋਲਾ ਐਂ ਤੇ ਵਿਚੋਲਾ ਬਣ ਕੇ ਰਹੁ ਐਵੇਂ ਬਗਾਨੇ ਘਰਾਂ ਚ ਟੰਗਾਂ ਨਹੀਂ ਫਸਾਈਦੀਆਂ ਟੱਟ ਜਾਂਦੀਆਂ ਹੁੰਦੀਆਂ ਨੇ ਗੱਲ ਸੁਣ ਆਪਣੀ ਭਾਜੀ ਝੋਲੇ ਚ ਪਵਾ ਤੇ ਤਿੱਤਰ ਹੋ ਇੱਥੋਂ ਇਹ ਕੀ ਹੋਇਆ ਸਰਦਾਰ ਜੀ ਉੱਪਰੇ ਹੋ ਆਪਣਾ ਰਾਜ ਬਾਹਰ ਠੰਡ ਬੜੀ ਹੈ ਮੈਂ ਅੰਦਰ ਸੌਣਾ ਹੈ ਦੇਖੋ ਸਰਦਾਰ ਜੀ ਝੱਗਾ ਚੁੱਕੀ ਤੇ ਢਿੱਡ ਆਪਣਾ ਹੀ ਨੰਗਾ ਹੁੰਦਾ ਹੈ ਤੁਸੀਂ ਪਹਿਲਾਂ ਵੀ ਅੰਦਰ ਸੌਂਦੇ ਸੀ ਤੇ ਅੱਜ ਪੁੰਨੂ ਦੀ ਛਕਣਾ ਦੀ ਰਾਤ ਹੈ ਥੋੜਾ ਦਿਮਾਗ ਨਾਲ ਕੰਮ ਲਓ ਤੂੰ ਕਹਿਣਾ ਚਾਹੁੰਦੀ ਹੈ ਕਿ ਮੇਰਾ ਦਿਮਾਗ ਹੀ ਨਹੀਂ ਹੈਗਾ ਖਾਲੀ ਏ ਗੱਲ ਸੁਣ ਨਹੀਂ ਰੱਤੀਏ ਤੀਵੀਂ ਏ ਤੇ ਤੀਵੀਂ ਬਣ ਕੇ ਰਹੁ ਪੈਰਾਂ ਦੀ ਜੁੱਤੀ ਪੈਰਾਂ ਦੀ ਚੰਗੀ ਲੱਗਦੀ ਏ ਜੇ ਇਹਨੂੰ ਹੱਥਾਂ 'ਚ ਫੜ ਲਈਏ ਨਾ ਉਹ ਖੜਾਕ ਕਰਦੀ ਏ ਬੇਬੇ ਅੱਜ ਅੰਦਰ ਬਹਿ ਪੈਣਾ ਬੇ ਮੇਰੀ ਗੱਲ ਸੁਣ ਪੁੱਤ ਉਹ ਨਾ ਯਾਰ ਪ੍ਰਾਹੁਣਿਆ ਕਿਉਂ ਐਵੇਂ ਗੁੱਸਾ ਕਰੀ ਜਾਂਦਾ ਤੂੰ ਪਹਿਲਾਂ ਕਦੇ ਤੇਰੀ ਕੋਈ ਗੱਲ ਮੋੜੀ ਹੈ ਕੋਈ ਨਸ਼ੇਰਾ ਤੁਸੀਂ ਪੈ ਜਾਓ ਅੰਦਰ ਲੈ ਹੋਰ ਕੀ ਗੁੱਸਾ ਗੁੱਸਾ ਕਰਨਾ ਹੁੰਦਾ ਤੇ ਮੈਂ ਕਦੋਂ ਦਾ ਕਰ ਲੈਂਦਾ ਤੁਹਾਡਾ ਤੁਹਾਡੇ ਨੰਗਾ ਤੋਂ ਮੇਰਾ ਸਰਿਆ ਹੀ ਕੀ ਏ ਭੁੱਲਿਆ ਕਿਹੋ ਜਿਹੀਆਂ ਗੱਲਾਂ ਕਰੀਏ ਨਾ ਤੂੰ ਉਹ ਹੁਣ ਤੂੰ ਸਾਡੇ ਸਰ ਦੇ ਪੱਖਦਾ ਉਹ ਸਭ ਤੋਂ ਵੱਡੀ ਮੈਂ ਆਪਣੀ ਪੱਗ ਆਪਣੀ ਧੀ ਤੇਰੇ ਨਾਲ ਤੋਰੀ ਤੇ ਜੋ ਸਰਿਆ ਪੁੱਜਦਾ ਉਹ ਵੀ ਦਿੱਤਾ ਤੇ ਕੀ ਕਹੀ ਜਾਂਦਾ ਤੂੰ ਆ ਤੁਹਾਡੀਆਂ ਲੱਕੜ ਦੀਆਂ ਕੁਰਸੀਆਂ ਮੈਂ ਆਪਣੇ ਸਿਰ 'ਚ ਮਾਰਨੀਆਂ ਨੇ ਸਾਰੇ ਘਰੇ ਜਵਾਈ ਦੀ ਇੱਜ਼ਤ ਹੁੰਦੀ ਏ ਆ ਚਦਰਾਂ ਵਿਛਾਈਆਂ ਜਾਂਦੀਆਂ ਨੇ ਮੰਜਿਆਂ ਤੇ ਤੁਹਾਡੇ ਘਰੇ ਚਦਰਾਂ ਦਾ ਕੀ ਦੋ ਮੰਜੇ ਨੇ ਜਾਣਦਾ ਮੈਂ ਤੁਹਾਨੂੰ ਵੱਡੇ ਸਰਮਾਏਦਾਰਾਂ ਨੂੰ ਢੋਲਿਆ ਇੱਜ਼ਤ ਮੰਗਿਆ ਨੀ ਕਿਰਾਇਆ ਹੁੰਦੀ ਹੈ ਪ੍ਰਾਹੁਣਿਆ ਓਏ ਤੂੰ ਸਾਡੀ ਸ਼ਰਾਫਤ ਦਾ ਨਜਾਇਜ਼ ਫਾਇਦਾ ਉਠਾ ਰਿਹਾ ਤੈਨੂੰ ਚੰਗਾ ਭਲਾ ਪਤਾ ਤੈਨੂੰ ਪਤਾ ਕਿ ਸਾਡੇ ਇੱਕੋ ਕੋਠਾ ਤੇ ਅੱਜ ਮੇਰੇ ਪੁੱਤ ਦੀ ਛਕਣਾ ਦੀ ਰਾਤ ਹੈ ਚਲੋ ਓਏ ਤੇ ਮੈਂ ਵੀ ਚੰਗੀ ਤਰ੍ਹਾਂ ਜਾਣਦਾ ਹਾਂ ਕਿ ਤੂੰ ਕਿਹੜੇ ਸ਼ਰੀਕ ਦੀਆਂ ਉਂਗਲਾਂ ਤੇ ਨੱਚਦਾ ਹੈ ਬਣਾ ਤੇ ਕਿਸੇ ਦੀ ਸ਼ਰਾਫਤ ਦਾ ਫਾਇਦਾ ਚੁੱਕਣਾ ਤੇ ਨਾ ਕਿਸੇ ਦੀਆਂ ਉਂਗਲਾਂ ਤੇ ਨੱਚਣਾ ਨਾਲੇ ਗੱਲ ਸੁਣੋ ਰੱਚਦੇ ਬਾਂਦਰ ਹੁੰਦੇ ਆ ਬੰਦੇ ਨਹੀਂ ਤੂੰ ਸੰਭਾਲ ਕੇ ਗੱਲ ਕਰ ਮਨੂ ਤੂੰ ਇਸ ਘਰ ਦਾ ਪ੍ਰਾਹੁਣਾ ਹੈ ਇਸ ਕਰਕੇ ਮੈਂ ਚੁੱਪ ਆ ਅੱਛਾ ਉਹ ਪੁੱਤ ਸਿਆਣੇ ਬਣੀ ਦਾ ਉਹ ਨਾ ਪ੍ਰਾਹੁਣਿਆ ਆ ਜਾ ਇੱਥੋਂ ਨਿਕਲ ਜਾ ਅੱਛਾ ਇਹ ਗੱਲ ਆ ਚੱਲਿਆ ਡਾਟਾ
डर सी बथेरा कहा सी भी मच्छड़ी दारू ना पियो पर तुसी इत्थे खड़े की करी जाने हो जाके प्राणे नु मोड़ के लियाओ ओ देखी जगदेव सिंह जाके ओ हो भैणे गल सुन बंदे आपे सांभ लैणगे प्राणे नु तू इधर आ बॉटी दे शगन करिए अंदर लेके चलिए इनु हैं चल पुत चल अंदर चल चलती है ओ केड़े अंदर हजे इस घर च मैं पैर नहीं पाया ते तुसी कंजगलेश पा दित्ता कुड़िए नाले जिस घर दे विच धी दे जवाई दी कोई इज्जत नहीं ना हुंदी उत्थे मेरा भी कोई वड्डी दा नहीं है कुड़े पुत ना मेरी गल सुन तू बड़ा पुन्नू बनिया फिरदा जदों दो कमरे पालेगा ना लैण आ जी अपनी सस्सी नु चल चाची चल दे पुत मेरी गल सुन ना मेरी ती शगना दा देना ऐ नहीं करदे सियाणे बणी दे पुत ए तेरा घर है सी ए तेरा आप दा घर है पुत मैं नहीं रहंदी इस घर दे विच ओ भाई गल तां सुन गल तां सुन मेरी गल नहीं चित्ता अब आकाशवाणी से ताजा खबरें अमेरिका में हिंदुस्तान और पाकिस्तान के वजीर आजमों की हुई बैठक कामयाब रही है अमेरिका ने दोनों मुल्कों में आपसी जंग ना करने का समझौता करवाया शांति समझौते पर दस्तखत किए हैं और दोनों देशों की आवाम को शांति बनाए रखने की अपील की है लगियां तन ते आशिक सेंदे विच हंजुआं दे नित ही वेंदे हाय रुस गए सजन दिल दे दुखड़े रब नू कहंदे दिल दे दुखड़े रब नू कहंदे यादां दी पटारी बंद हो गई ओ दो बारी हाय दे गई यादां दी पटारी बंद हो गई ओ दो बारी जदों किस्मत हारी पीछे विल के बिचारी रो रो के दसू मेड़ हो जा एक बारी दुख रो रो के दसू मेड़ हो जा एक बारी
ਰਹਿ ਗਏ ਹੋ ਕੇ ਹੰਝੂ ਪੱਲੇ ਰਹਿ ਗਏ ਰਾਹਾਂ ਵਿੱਚ ਕੱਲੇ ਲੱਗੇ ਰੋਗ ਅਵੱਲੇ ਸੱਟ ਇਸ਼ਕ ਦੀ ਮਾੜੀ ਹੋਏ ਦੁੱਖ ਰੋ ਰੋ ਕੇ ਦੱਸੂੰ ਮੇੜ ਹੋ ਜਾ ਇੱਕ ਵਾਰੀ ਦੁੱਖ ਰੋ ਰੋ ਕੇ ਦੱਸੂੰ ਸੀਨੋ ਸਾਡਾ ਸਾੜੇ ਹਾਏ ਤਨ ਜਗਦੇ ਆ ਮਾੜੇ ਨਿੱਤ ਸੀਨਾ ਸਾਡਾ ਸਾੜੇ ਪਾਈਏ ਕੀ ਦੇਣਾ ਪੁਆੜੇ ਲੀਕ ਲੇਖਾਂ ਵਾਲੀ ਹਾਰੀ ਦੁੱਖ ਰੋ ਰੋ ਕੇ ਦੱਸੂ ਮੇਲ ਹੋ ਜਾ ਇੱਕ ਵਾਰੀ ਰੋ ਰੋ ਕੇ ਦੱਸੂ ਮੇੜ ਹੋ ਜਾ ਇੱਕ ਵਾਰੀ ਦੁੱਖ ਰੋ ਰੋ ਕੇ ਦੱਸੂ ਮੇੜ ਹੋ ਜਾ ਇੱਕ ਵਾਰੀ ਦੁੱਖ ਰੋ ਰੋ ਕੇ ਦੱਸੂ ਮੇੜ ਹੋ ਜਾ ਇੱਕ ਵਾਰੀ ਆਲਾ ਫੜ ਪੀਲਾ ਚਾ ਤੂੰ ਮੈਨੂੰ ਪੁੱਛਦਾ ਹੁੰਦਾ ਨਾ ਟੋਲਿਆ ਕਿ ਪਾਊ ਤੂੰ ਵਿਆਹ ਕਿਉਂ ਨਹੀਂ ਕਰਾਇਆ ਹਾਂ ਪਾਊ ਸੁਣ ਫਿਰ ਵਰੇ ਕਦਾ ਸੀ ਤੂੰ ਜਦੋਂ ਬੇਬੇ ਬਾਪੂ ਤੈਨੂੰ ਮੇਰੀ ਝੋਲੀ ਪਾ ਕੇ ਜ਼ਿੰਮੇਵਾਰੀਆਂ ਦੀ ਪੜਨੇ ਸਹੁਰਾ ਉੱਠਣ ਹੀ ਨਹੀਂ ਦਿੱਤਾ ਕਦੋਂ 13 ਤੋਂ 30 ਦਾ ਹੋ ਗਿਆ ਮੈਨੂੰ ਆਪ ਨੂੰ ਪਤਾ ਨਹੀਂ ਲੱਗਿਆ ਇਹ ਵੀ ਨਹੀਂ ਕਿ ਮੈਨੂੰ ਰਿਸ਼ਤੇ ਨਹੀਂ ਸੀ ਆਉਂਦੇ ਇੱਕ ਤੋਂ ਇੱਕ ਸੋਹਣੀ ਕੁੜੀ ਦਾ ਰਿਸ਼ਤਾ ਮੈਨੂੰ ਆਉਂਦਾ ਸੀ ਪਰ ਮੈਂ ਡਰ ਗਿਆ ਕਿ ਮੇਰੇ ਵਿਆਹ ਤੋਂ ਪਿੱਛੋਂ ਕਿਤੇ ਤੇਰੇ ਹਿੱਸੇ ਦਾ ਪਿਆਰ ਵੰਡਿਆ ਨਾ ਜਾਵੇ ਅਤੇ ਮੈਨੂੰ ਇਹ ਵੀ ਪਤਾ ਕਿ ਮੇਰੇ ਇਸ ਲਾਡ ਪਿਆਰ ਨੇ ਤੈਨੂੰ ਭੂਏ ਚੜਾਇਆ ਪਰ ਕੀ ਕਰਾਂ ਢੋਲੇ ਤੇਰੇ ਤੋਂ ਬਿਨਾਂ ਮੇਰਾ ਹੈ ਹੀ ਕੌਣ ਇੱਕ ਗੱਲ ਆਖਾਂ ਢੋਲੇ ਹਾਂ ਭਾਊ ਤੂੰ ਧਰਮੇ ਕਹਿੰਦਾ ਯਾਰ ਬਹੁਤ ਮਾੜੀ ਕੀਤੀ ਅਜੇ ਵੀ ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ ਜਾ ਦਿਨ ਢਲਣ ਤੋਂ ਪਹਿਲਾਂ ਪਹਿਲਾਂ ਰੱਤੀ ਨੂੰ ਘਰ ਲਿਆ ਪਾਊ ਤੁਸੀਂ ਵੀ ਮੈਨੂੰ ਗਲਤ ਕਹਿਣ ਡਏ ਜੇ ਪਾਊ ਜੀ ਤੁਹਾਨੂੰ ਨਹੀਂ ਪਤਾ ਉਹਨਾਂ ਨੇ ਕਿਵੇਂ ਭਰੇ ਮੇਲ 'ਚ ਮੇਰੀ ਡੰਡ ਲਾਈ ਹੈ ਮੈਂ ਤਾਂ ਤੁਹਾਡਾ ਆਪਣਾ ਲਊਂ ਨਾ ਤੁਸੀਂ ਤਾਂ ਮੈਨੂੰ ਚੰਗੀ ਤਰ੍ਹਾਂ ਜਾਣਦੇ ਜੇ ਕਿ ਮੈਂ ਗਲਤ ਨਹੀਂ ਹੋ ਸਕਦਾ ਉਹ ਤੂੰ ਰੱਬ ਆ ਯਾਰ ਜਿਹੜਾ ਤੂੰ ਗਲਤ ਨਹੀਂ ਹੋ ਸਕਦਾ ਪੀ ਕੇ ਛਿੱਟ ਲਾਣ ਦੀ ਜਿਹੜਾ ਤੂੰ ਉੱਥੇ ਖਲਰ ਪਾਇਆ ਨਾ ਮੈਨੂੰ ਸਾਰਾ ਪਤਾ ਮੰਜੇ ਨੂੰ ਪੌਂ ਪੁੱਤ ਨੇੜੇ ਹੀ ਹੁੰਦਾ ਧੀਆਂ ਵਾਲਿਆਂ ਦੇ ਦੁੱਖ ਕੀ ਹੁੰਦੇ ਜਦੋਂ ਤੂੰ ਜੰਮੇਗਾ ਫਿਰ ਮੈਂ ਤੈਨੂੰ ਪੁੱਛੂ ਨਾਲੇ ਹੁਣ ਮੇਰੇ ਤੋਂ ਨਹੀਂ ਲੰਗਰ ਲੈਂਦੇ ਆ ਵੇਖ ਰੋਟੀਆਂ ਲਾ ਲਾ ਮੇਰੇ ਹੱਥਾਂ ਦੀਆਂ ਲਕੀਰਾਂ ਕੱਸਦੀਆਂ ਜਾ ਦਿਨ ਢਲਣ ਤੋਂ ਪਹਿਲਾਂ ਪਹਿਲਾਂ ਕੁੜੀ ਨੂੰ ਘਰ ਲਿਆ ਸਿਆਣਿਆਂ ਨੇ ਸੱਚ ਹੀ ਆਖਿਆ ਮੁੰਡੇ ਜੰਮੇ ਤੇ ਦੁੱਖ ਲੰਮੇ ਧੀਆਂ ਆਉਣ ਤੇ ਦੁੱਖ ਵੰਡਾਉਣ ਬੰਦੇ ਦਾ ਪੁੱਤ ਬਣ ਕੇ ਸ਼ਾਮ ਤੱਕ ਧਰਮ ਸਿੰਘ ਤੋਂ ਮਾਫ਼ੀ ਮੰਗ ਕੇ ਨਾ ਰੱਤੀ ਨੂੰ ਕਰ ਲਿਆ ਜੇ ਮੈਂ ਪਿਆਰ ਕਰਨਾ ਜਾਣਦਾ ਨਾ ਛਿੱਤਰਵਾਉਣਾ ਵੀ ਜਾਣਦਾ ਨਾਲੇ ਹਾਂ ਇਹ ਮੇਰਾ ਤਰਲਾ ਨਹੀਂ ਇਹ ਮੇਰਾ ਫੈਸਲਾ ਭਾਉ ਜੀ ਇਹ ਤੁਹਾਡਾ ਫੈਸਲਾ ਹੋ ਸਕਦਾ ਮੇਰਾ ਨਹੀਂ ਲਿਆ ਬੇਬੇ ਭੁੱਖ ਬੜੀ ਲੱਗੀ ਆ ਲਿਆਉਣੀ ਆ ਪੁੱਤ ਲਿਆਉਣੀ ਆ
ਲੱਗ ਗਿਆ ਪੁੱਤ ਪਾਣੀ? ਹਾਂਜੀ ਬਾਪੂ ਜੀ ਲੱਗ ਗਿਆ। ਠੀਕ ਕੁੜੇ ਰੱਤੀ, ਕੁੜੇ ਰੱਤੀ। ਜੀ ਬੇਬੇ। ਕੀ ਹੋ ਗਿਆ ਪੁੱਤ? ਕੁਝ ਨਹੀਂ ਬੇਬੇ। ਚੰਗਾ ਲੈ ਰੋਟੀ ਖਾ ਲੈ ਤੇ ਨਾਲੇ ਆ ਪੁੰਨੂ ਨੂੰ ਦੇ ਆ। ਪੁੰਨੂ ਆਪੇ ਖਾ ਲੂ, ਜੇ ਰੱਬ ਨੇ ਜ਼ਬਾਨ ਦਿੱਤੀ ਆ ਨਾ ਤਾਂ ਹੱਥ ਵੀ ਦਿੱਤੇ ਆ। ਹਾਂ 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 ਖਾ ਲੂ ਮੈਂ, ਮੈਨੂੰ ਕਿਹੜਾ ਪੋਲੀਆ ਹੋਇਆ ਤੇ ਨਾਲੇ ਨਾ ਇਸ ਹੱਸਦੇ ਖੇਡਦੇ ਪਰਿਵਾਰ ਵਿੱਚ ਐਵੇਂ ਰੋਇਆ ਪਿੱਟਿਆ ਨਾ ਕਰ, ਇਕੱਲਾ ਨਹੀਂ ਕਿਸੇ ਥਾਂ ਦੀ। ਜੇ ਮੈਂ ਕਹਿਣੀ ਆ ਨਾ ਤਾਂ ਤੂੰ ਕਿਹੜੇ ਪਾਸੇ ਰਸ ਰੱਖਣਾ ਹੈ? ਹਲੇ ਸ਼ਗਨਾਂ ਦੇ ਚਾਅ ਨਹੀਂ ਪੂਰੇ ਹੋਏ ਤਾਂ ਘਰ ਉਜਾੜ ਕੇ ਬਹਿ ਗਿਆ। ਜੇ ਮੇਰਾ ਉਜੜ ਗਿਆ ਤੇਰਾ ਕਿਹੜਾ ਵਸਿਆ? ਉਹ ਨਾ ਪੁੱਤ, ਮੇਰੀ ਜਾਨਾਂ 'ਚ ਤੂੰ ਬੈਠਾ ਹੈ ਤੂੰ। ਮੈਂ ਰੋਂਦੀ ਆ ਮਾਣੂ ਕਿ ਤੇਰੀ ਜਗ੍ਹਾ ਇੱਕ ਕੁੜੀ ਹੋਰ ਜੰਮ ਲੈਂਦੀ, ਪੱਥਰ ਜਿਹਾ ਕਿਸੇ ਪਾਸੇ ਦਾ। ਬਾਪੂ ਇਹਨੂੰ ਚੁੱਪ ਕਰਾ ਲਾ, ਸਿਰ 'ਚ ਮੱਖੀ ਮਾਨੀ ਦੇ। ਚੁੱਪ ਉਹ ਚੁੱਪ ਕਰ ਜਾ ਕੁੜੀ, ਤੂੰ ਵੱਡੀ ਹੈ ਕਿਉਂ ਲੋਕਾਂ ਨੂੰ ਤਮਾਸ਼ਾ ਦਿਖਾਉਣੀ ਹੈ? ਮੈਂ ਤਮਾਸ਼ਾ ਦਿਖਾਉਂਦੀ ਆ ਮੈਂ? ਰੱਤੀ ਦੇ ਬਾਪੂ ਸਵਰਗ ਵਰਗਾ ਘਰ ਨਰਕ ਬਣਦਾ ਜਾ ਰਿਹਾ, ਪਤਾ ਨਹੀਂ ਕੋਈ ਸੁੱਖਣਾ ਰਹੇਗੀ। ਸੁੱਖਣਾ ਕਾਹਨੂੰ ਰਹੇਗੀ, ਇਹ ਤਾਂ ਸ਼ਰੀਕਾਂ ਦਾ ਤਮਾਸ਼ਾ ਹੋ ਗਿਆ, ਨਜ਼ਰ ਲੱਗਦੀ ਜਾਂਦੀ ਇਸ ਘਰ ਨੂੰ। ਬੀਬੀ ਇੱਕ ਰੋਟੀ ਹੋਰ ਦੇਈ। ਵੇ ਲੈ ਦਫਾ ਹੋਣੇ ਨਾ ਹੋਣ ਤਾਂ ਲਹੂ ਪੀ ਲਿਆ। ਬੁਆ ਇੱਕ ਮੈਨੂੰ ਵੀ ਦੇਈ, ਆਲਾ ਫੜ। ਬੀਬੀ ਇੱਕ ਮੈਨੂੰ ਵੀ ਦੇਈ। ਵੇ ਲੈ ਤੂੰ ਵੀ ਚੁਰਸ ਲਾ, ਢਹਿ ਜਾਣੇ ਨੇ ਨਾ ਸ਼ਾਬਾ ਰੋਟੀਆਂ ਦਾ ਖਾਲੀ ਕਰਤਾ, ਖਾਈ ਜਾਂਦੇ ਆ। ਵੇ ਕੋਈ ਪਾਣੀ ਤਾਂ ਨਹੀਂ ਪੀ ਲਿਆ? ਦੋ ਵਾਰ ਆਟਾ ਗੁੰਨ ਲਿਆ, ਮੇਰੇ ਤਾਂ ਹੱਥ ਵੀ ਦੁਖਣ ਲੱਗ ਗਏ। ਨਾ ਅੱਜ ਦਾਰੂ ਨਹੀਂ ਪੀਤੀ। ਬੀਬੀਆਂ ਨੇ ਛੱਡਤੀ ਆ? ਨਾ ਕਿਹੜੀ ਖੁਸ਼ੀ 'ਚ? ਰੱਤੀ ਦਾ ਘਰ ਉੱਜੜਨ ਦੀ ਖੁਸ਼ੀ 'ਚ। ਉਹ ਬੀਬੀ ਮੇਰੇ ਨਾਨਕਿਆਂ ਤੋਂ ਕਣਕ ਮੰਗਵਾ ਕੇ ਰੱਖ, ਹੁਣ ਇਹ ਸ਼ਾਬਾ ਰੋਟੀਆਂ ਦਾ ਖਾ ਕੇ ਸੋਇਆ ਕਰੂ। ਵੇ ਨਾ ਹੱਸੋ, ਵੇ ਨਾ ਬੋਲੋ, ਕੰਧਾਂ ਦੇ ਵੀ ਕੰਨ ਹੁੰਦੇ ਨੇ, ਜੇ ਗੁਆਂਢੀਆਂ ਨੇ ਸੁਣ ਲਿਆ ਤਾਂ ਗੱਲਾਂ ਕਰਨਗੇ, ਫਿਰ ਕਿਸੇ ਦਿਨ ਸਾਨੂੰ ਵੀ ਭੁੱਖੇ ਸੋਣਾ ਪਊਗਾ। ਉਹ ਪੂਆ ਹੁਣ ਆਪਾਂ ਭੁੱਖੇ ਨਹੀਂ ਸੋਵਾਂਗੇ, ਰੱਤੀ ਦਾ ਪਰਿਵਾਰ ਭੁੱਖਾ ਸੋਇਆ ਕਰੂਗਾ। ਸਿਆਣੇ ਕਹਿੰਦੇ ਆ ਜਿੱਦਾਂ ਦਾ ਬੀਜੋਗੇ ਉਦਾਂ ਦਾ ਵੱਢੋਗੇ। ਬੀਬੀ ਰੋਟੀ ਵਧੀਆ ਬਣਾਉਣੀ ਆ ਤੂੰ। ਬੇਬੇ ਮੇਰੀ ਵਾਰੀ ਕਦੋਂ ਆਊਗੀ? ਬਹਿ ਜਾ ਟਿੱਕੇ ਪਾਣੀ ਝੁਲਸ ਲਾ। ਪੁੱਤ ਇੱਥੇ ਠੰਡ ਚ ਪਿਆ, ਤੂੰ ਉੱਠ ਮੇਰਾ ਪੁੱਤ ਰੋਟੀ ਖਾ ਲੈ, ਸਾਰਾ ਦਿਨ ਚਾਹ ਤੇ ਕੱਢਦਾ ਅੱਜ ਤੂੰ, ਉੱਠ ਮੇਰਾ ਪੁੱਤ ਖਾ ਲੈ ਰੋਟੀ। ਨਹੀਂ ਬੇਬੇ ਮੈਂ ਨਹੀਂ ਰੋਟੀ ਖਾਣੀ। ਕਿਉਂ ਕਾਹਤੋਂ ਨੇ ਰੋਟੀ ਖਾਣੀ ਤੂੰ? ਰੋਟੀ ਨਾਲ ਭਲਾ ਕਾਹਦਾ ਰੋਸਾ ਹੈ, ਨਾਲੇ ਪੁੱਤ ਭੈਣ ਨਾਲ ਵੀ ਕਾਹਦਾ ਰੋਸਾ ਹੈ। ਅੱਜ ਨਹੀਂ ਤਾਂ ਕੱਲ ਇੱਕ ਦਿਨ ਉਹਨੇ ਸਹੁਰੇ ਚਲੀ ਹੋ ਜਾਣਾ, ਫਿਰ ਲੱਭਦਾ ਫਿਰੀ ਭੈਣ ਨੂੰ। ਨਹੀਂ ਚੇਦੀ ਮੈਨੂੰ ਇੱਦਾਂ ਦੀ ਭੈਣ ਬੇਬੇ ਜੋ ਆਪਣੇ ਭਰਾ ਦੀ ਬੇਇੱਜ਼ਤੀ ਕਰ। ਆਏ ਨਹੀਂ ਕਹਿੰਦੇ ਹੁੰਦੇ? ਤੈਨੂੰ ਤਾਂ ਪਤਾ ਹੀ ਹੈ ਪੁੱਤ, ਰੱਤੀ ਦਾ ਘਰ ਵਾਲਾ ਉਹਨੂੰ ਛੱਡ ਕੇ ਚਲਾ ਗਿਆ। ਬੇਬੇ ਮੈਂ ਤਾਂ ਨਹੀਂ ਕਿਹਾ ਸੀ ਉਹਨੂੰ ਜਾਣ ਨੂੰ, ਤੇ ਨਾਲੇ ਜੇ ਮੈਂ ਰੱਤੀ ਭੈਣ ਵਰਗਾ ਹੋਵਾਂ ਮੈਂ ਵੀ ਕਹਿ ਸਕਦਾ ਸੀ ਨਾ, ਤੇਰੇ ਘਰ ਵਾਲੇ ਕਰਕੇ ਮੇਰੀ ਸਜਣੀ ਵਿਆਹੀ ਮੈਨੂੰ ਛੱਡ ਕੇ ਚਲ ਗਈ। ਬੇਬੇ ਲੋਕ ਤਾਨੇ ਮਾਰਦੇ, ਮੇਰੇ ਘਰਾਂ ਨੂੰ ਬਿਲਕੁਲ ਜੀ ਨਹੀਂ ਕਰਦਾ, ਜੀ ਕਰਦਾ ਮੈਂ ਕੁਝ ਖਾ ਕੇ ਮਰ ਜਾਵਾਂ। ਨਾ ਮੇਰਾ ਪੁੱਤ ਨਾ, ਕੋਈ ਨਹੀਂ ਕਹਿੰਦੇ ਹੁੰਦੇ ਕਮਲਾ ਨਾ ਹੋਵੇ ਤਾਂ ਉੱਠ ਮੇਰਾ ਪੁੱਤ। ਨਾ ਮੇਰਾ ਪੁੱਤ ਨਾ, ਕੋਈ ਨਹੀਂ ਕਹਿੰਦੇ ਹੁੰਦੇ ਪੁੱਤ, ਮਰਨ ਤੇਰੇ ਦੁਸ਼ਮਣ। ਕੀ ਗੁਨਾਹ ਹੋ ਗਿਆ? ਰੱਬ ਮੈਨੂੰ ਇੰਨੀ ਵੱਡੀ ਸਜ਼ਾ ਕਿਉਂ ਦੇ ਰਿਹਾ? ਬਸ ਚੁੱਪ ਕਰ ਜਾ ਧੀਏ, ਚੁੱਪ ਕਰ ਜਾ, ਇਹ ਸਭ ਸਮੇਂ ਦਾ ਹੇਰ ਫੇਰ। ਬਾਬੇ ਨਾਨਕ ਨੇ ਜੋ ਕਿਸਮਤ ਦੁੱਖ ਲਿਖਿਆ
ਉਤਾਰ ਹੀ ਲੈ ਭੋਗਣਾ ਹੀ ਹੈ ਪੁੱਤ। ਸਾਡੇ ਲਈ ਤਾਂ ਰੱਬ ਨੇ ਦੁੱਖ ਹੀ ਲਿਖੇ ਨੇ ਤੇ ਹੁਣ ਪੁੰਨੂ ਵੀਰ ਵੀ ਮੈਨੂੰ ਮੀਣੇ ਮਾਰਨ ਲੱਗ ਪਿਆ। ਨਾ ਪੁੱਤ ਮਸਤੀ ਰੋ ਨਾ, ਜਿੱਡਾ ਵੱਡਾ ਦੁੱਖ ਤੂੰ ਸਹਿ ਰਹੀ ਹੈ ਏਡਾ ਹੀ ਦੁੱਖ ਪੁੰਨੂ ਆਪਣੇ ਦਿਲ ਤੇ ਪੱਥਰ ਰੱਖ ਕੇ ਦੁਨੀਆਂ ਚ ਵਿਚਰਦਾ। ਤੁਹਾਡਾ ਦੋਵਾਂ ਦਾ ਦੁੱਖ ਬਰਾਬਰ ਹੈ ਧੀਏ, ਬਸ ਤੁਸੀਂ ਗੁੱਸੇ ਦੇ ਮਾਰੇ ਇੱਕ ਦੂਜੇ ਨਾਲ ਬੋਲਣ ਹਟ ਗਏ। ਚੁੱਪ ਕਰ ਜਾ ਬਸ ਬਾਪੂ ਢੋਲਾ। ਸਵੇਰ ਹੋਣ ਤੇ ਮੈਂ ਕਿਸੇ ਨੂੰ ਭੇਜ ਕੇ ਖਬਰਸਾਰ ਮੰਗਾਉਣਾ। ਚੁੱਪ ਕਰ ਜਾ ਬਸ ਚੁੱਪ ਕਰ ਜਾ। ਸ਼ੁਕਰ ਬੜਿਆ ਫੀਦਾ ਰਾਹੂ ਕੇ ਟੁੱਟੋ ਦੀ ਦੋਏ ਫੀਦੇ ਆ। ਉਹ ਮੇਰੀ ਸਾਰੀ ਉਮਰ ਨਿਕਲ ਗਈ ਏ, ਧੌਲੇ ਆ ਗਏ ਨੇ। ਉਹ ਮੇਰਾ ਵਿਆਹ ਨਹੀਂ ਹੁੰਦਾ, ਚੰਗੀ ਤਰ੍ਹਾਂ ਹੱਥ ਵੇਖ ਮੇਰਾ। ਇਹ ਧੌਲੇ ਤੇਰੇ ਤੇ ਚੱਜ ਨਾ ਚੜੂ ਏ। ਅੱਗੇ ਇਹਨੇ ਮੇਰੇ ਬਾਰੇ ਬੋਲ ਕੇ ਮੇਰੀ ਕਿਸਮਤ ਨੂੰ ਗ੍ਰਹਿਣ ਲਾਇਆ, ਹੁਣ ਤੂੰ ਚੜਾ ਲੈ ਕੋਈ ਨਵਾਂ ਚੰਨ। ਦੂਜਾ ਹੱਥ ਦਿਖਾਓ ਪੰਡਤਾ, ਤੇਰਾ ਬਹਿ ਜਾ ਬੇੜਾ, ਚਲੋ ਉੱਠ, ਤੂੰ ਕਿਹੜੇ ਕੰਮ ਲੱਗਾ। ਉਹ ਪੰਡਤਾ, ਉਹ ਕਿਉਂ ਭੋਲੇ ਪਾਲੇ ਲੋਕਾਂ ਨੂੰ ਵਹਿਮਾਂ ਭਰਮਾਂ ਵਿੱਚ ਪਾਈ ਜਾਂਦਾ? ਉਹ ਕਦੇ ਆਪਣੀ ਕੁੰਡਲੀ ਵੇਖੀ ਹੈ? ਹੈਂ, ਉਹ ਕੋਈ ਘਰ ਬੂਹਾ ਲੱਭ ਕੇ ਕੋਈ ਸੁਖ ਰਾਮ ਦੀ ਨੀਂਦ ਸੌ? ਓਏ ਹੁਣ ਕਿਹੜਾ ਮੈਨੂੰ ਮੰਦਰਾਤਾ ਹੋਇਆ, ਹੁਣ ਵੀ ਤੇ ਮੈਂ ਸੁਖ ਦੀ ਨੀਂਦ ਸੌਣਾ। ਓਏ ਤੇਰੇ ਵਾਂਗੂ ਨਹੀਂ, ਕਦੇ ਬਾਂਦਰ ਵਾਂਗੂ ਟੁੱਪ ਪੁੱਛੀ ਉੱਧਰ ਮਾਰੀ, ਕਦੇ ਉੱਧਰ ਮਾਰੀ, ਕਦੇ ਉੱਧਰ ਵਗ ਗਿਆ, ਕਦੇ ਇੱਧਰ ਵਗ ਗਿਆ। ਮੁੰਡੇ ਕੁੜੀਆਂ ਦੀ ਲਗਾ ਜ਼ਿੰਦਗੀ ਬਰਬਾਦ ਕਰਨ। ਰਾਮ ਰਾਮ। ਓ ਮੈਂ ਜ਼ਿੰਦਗੀ ਬਰਬਾਦ ਨਹੀਂ ਕਰਦਾ, ਓ ਮੈਂ ਤਾਂ ਪਾਗਲਾ ਆਬਾਦ ਕਰਦਾ। ਉਹ ਮੇਰੀ ਤਾਂ ਮਹਾਰਾਜ ਸੱਚੇ ਪਾਤਸ਼ਾਹ ਸੇਵਾ ਲਾਈ ਆ। ਬਈ ਜਿੰਨੇ ਪਿੰਡ ਦੇ ਛੇੜੇ ਬੰਦੇ ਆ, ਵਿਆਹ ਛੱਡ, ਤਾਂਯੋ ਮੇਰਾ ਨਾਂ ਵਸਣਿਆ, ਮੈਂ ਲੋਕਾਂ ਦੇ ਘਰ ਵਸਾਇਆ। ਵਸਣ ਵਚੋਲਾ ਜਿੰਦਾਬਾਦ। ਕਿਉਂ ਦੇਖ ਲਾ ਨਾਰੇ ਲੱਗਦਾ ਕਿ ਨਹੀਂ, ਮੈਂ ਚੰਗੇ ਕੰਮ ਕੀਤੇ ਆ। ਉਹ ਮੈਂ ਵੋਟਾਂ 'ਚ ਖੜ ਜਾ ਤੇ ਮੈਨੂੰ ਵੋਟਾਂ ਪੈਣਗੀਆਂ, ਜੇ ਤੂੰ ਖੜ ਜਾ ਤੇ ਤੈਨੂੰ ਪੈਣਗੀਆਂ। ਇੱਧਰ ਉੱਧਰ ਵਹਿਮਾਂ ਭਰਮਾਂ 'ਚ ਪਾਈ ਜਾਂਦਾ ਆ ਮਾਲਾ ਜੀ ਮਣਕਾ ਪਾ ਕੇ। ਓਏ ਜੇ ਆ ਗੱਲ ਆ ਤਾਂ ਮੈਂ ਵੀ ਧੀਏ ਤੱਕ ਵਾਰਾ, ਮੇਰੇ ਵਾਸਤੇ ਵੀ ਲੱਭਦੇ ਕੋਈ ਪਣਤਾਣੀ, ਨਾਲੇ ਤੇਰੀ ਚਰਾਚੀ ਕੱਟੀ ਜਾਊ ਭਾਈ। ਆਹੋ ਅੱਛਾ, ਤੈਨੂੰ ਕੋਈ ਪਣਤਾਣੀ ਨਹੀਂ ਮਿਲਣੀ? ਜਿੱਦਾਂ ਤੇਰਾ ਲੱਛਣ ਬਣਦਾ, ਤੈਨੂੰ ਤਾਂ ਭੂਤ ਨਹੀਂ ਮਿਲਣੀ ਆ। ਕਿਹੜੀ ਤੇਰੇ ਕੱਟੂਗੀ ਕਿੰਗਿਆ ਨੇ, ਕਿਹੜੀ ਕਿਹੜ ਖੱਜਾ। ਓਏ ਨਈਆ, ਆ ਦਹੀਂ ਕਿਹੜਾ ਮਰਜੀ ਕੈਂਚੀ, ਇਹਦਾ ਮਾਰਾ ਮੱਥੇ ਵਿੱਚ ਮੈਂ। ਲਿਆ ਦੇ ਉਰੇ ਕੈਂਚੀ ਬਣਦਾ। ਚੱਲ ਤੂੰ ਓ ਸ਼ਦਾਈਆ, ਤੈਨੂੰ ਮੱਥੇ ਤੱਕ ਪਹੁੰਚਦਿਆਂ ਪਹੁੰਚਦਿਆਂ ਸ਼ਾਮ ਪੈ ਜਾਣੀ ਆ। ਤੂੰ ਕਿੱਥੇ ਆ ਤਾਂ ਕਵੇਂ ਜਿੱਡਾ ਤੇਰਾ ਕਰਦੇ ਆ। ਖਰਚਾ ਤੇਰਾ ਰੈਮ ਰੈਮ ਭਾਈ, ਆ ਲੈ ਦੇ ਕੈਂਚੀ, ਇਹਨੂੰ ਦੱਛਾ ਪਤਾ ਕੇਰਾ, ਫੜਾ ਦੇ ਹੁਣ। ਨਾ ਅਕਲ ਨੂੰ ਹੱਥ ਮਾਰੋ, ਤੁਹਾਨੂੰ ਲੜਨ ਨੂੰ ਮੇਰੀ ਦੁਕਾਨ ਲੱਭੀ ਆ।
ਜਿਹਦਾ ਜੀ ਕਰਦਾ ਮੂੰਹ ਚੱਕੀ ਆਣੂ ਤੁਰੀ ਆਉਂਦਾ। ਜਾਓ ਦਫਾ ਹੋ ਜਾ ਇੱਥੋਂ। ਓ ਚਲੇ ਜਾਂਦੇ ਚਲੇ ਜਾ, ਓ ਚਲੇ ਜਾਂਦੇ ਆ। ਆ ਗਿਆ ਥਾਲਾ ਤਾਂ ਤੂੰ ਵੀ ਤਾਂ ਪੰਚਾਇਤੀ ਥਾਂ ਮਨ ਮਾਰ ਕੇ ਬੈਠਾ ਹੈ। ਤੇਰੇ ਮਾਰਦਾ ਰਿਹਾ ਕੰਮ ਕਰ ਰਿਹਾ ਹੈ। ਯਾਦ ਚਲੇਗਾ ਮੈਂ ਤਾਂ ਮਾਰਾ ਨਾ ਪਰਵਾਹੀ। ਮਾਰ ਗਿਆ ਚੰਗਾ ਆਇਆ ਵਾਕਿਆ, ਨਹੀਂ ਤਾਂ ਸ਼ਾਂ ਕੇ ਰਾਜ ਨਹੀਂ ਮਰਦ ਨਹੀਂ ਯਾਰਦੇ ਹੁੰਦੇ ਬਦਮਾਸ਼ੀਆਂ ਨੂੰ। ਲਾ ਦੇ ਪੁੱਤ ਥੋੜਾ ਜਿਹਾ ਹੋਰ, ਥੋੜਾ ਜਿਹਾ ਟੋਕਾ ਹੋਰ ਕਰ ਲਈਏ, ਫਿਰ ਕੱਖ ਕੰਡਾ ਪਾਉਂਦੇ ਡੰਗਰਾਂ ਨੂੰ। ਹੈਂ ਚੱਲ ਲਾ ਹੋਰ। ਬਾਪੂ ਢੋਲ ਦਾ ਕੁਝ ਪਤਾ ਲੱਗਿਆ? ਉਹ ਤਾਂ ਮੈਂ ਬਸਨ ਵਿਚੋਲੇ ਨੂੰ ਕਿਹਾ ਸੀ ਪਤਾ ਲੈ ਕੇ ਆਵੇ, ਅੱਜ ਭਲਕ 'ਚ ਕੋਈ ਨਾ ਕੋਈ ਖਬਰ ਲਿਆ ਕੇ ਦਊਗਾ ਉਹ ਜ਼ਰੂਰ। ਨਾਲੇ ਤੂੰ ਫਿਕਰ ਨਾ ਕਰਿਆ ਕਰ, ਜਿਹੜਾ ਧੀਏ ਤਕਦੀਰ 'ਚ ਲਿਖਿਆ ਉਹੀ ਬਣਨਾ, ਰੱਬ ਆਪੇ ਸਭ ਭਲੀ ਕਰੂਗਾ। ਲੈ ਬਾਈ ਸਾਹਿਬ ਕੀ ਹਾਲ ਆ? ਉਹ ਠੀਕ ਆ ਭਾਈ। ਸਤਿ ਸ੍ਰੀ ਅਕਾਲ ਚਾਚਾ। ਸਤਿ ਸ੍ਰੀ ਅਕਾਲ ਪੁੱਤ, ਕਿੱਦਾਂ ਠੀਕ ਠਾਕ ਆ? ਹਾਂ ਚਾਚਾ ਮੈਂ ਠੀਕ ਆ, ਤੇ ਢੋਲ ਠੀਕ ਹੈ? ਢੋਲ ਵੀ ਠੀਕ ਹੈ ਪੁੱਤ, ਉਹ ਤੇਰੇ ਬਾਰੇ ਪੁੱਛਦਾ ਸੀ। ਜੇ ਇੰਨੀ ਫਿਕਰ ਸੀ ਤੇ ਲੈਣ ਨਹੀਂ ਸੀ ਆ ਸਕਦਾ, ਐਡੀ ਵੀ ਕਿਹੜੀ ਗੱਲ ਹੋ ਗਈ ਜਿਹੜਾ ਰੁੱਸ ਕੇ ਬੈਠਾ ਹੈ। ਕੋਈ ਗੱਲ ਨਹੀਂ, ਆਜੂ ਪੁੱਤ, ਆਜੂ ਪੁੱਤ, ਜਾ ਤੂੰ ਚਾਹ ਦਾ ਕੋਲ ਨਾਲ ਚਾਚੇ ਲਈ। ਠੀਕ ਹੈ ਬਾਪੂ। ਚੱਲ ਹੁਣ ਬਸਣਾ, ਧੀ ਤੇ ਪੁੱਤ ਦਾ ਦੁੱਖ ਮੈਂ ਤੂੰ ਦੇਖਿਆ ਨਹੀਂ ਜਾਂਦਾ, ਪਤਾ ਨਹੀਂ ਇਹਨਾਂ ਦੀ ਅੱਖਾਂ ਚੋਂ ਪਾਣੀ ਸੁੱਕਣ ਦਾ ਨਾਂ ਹੀ ਨਹੀਂ ਲੈਂਦਾ। ਧਰਮ ਸਿੰਘ, ਮੈਂ ਢੋਲ ਨੂੰ ਮਿਲਿਆ ਸੀ, ਸ਼ਰਮ ਦੇ ਮਾਰੇ ਨੇ ਅੱਖ ਨਹੀਂ ਚੱਕੀ, ਨੀਵੀਂ ਪਾਈ ਰੱਖੀ। ਉਹਨੂੰ ਗਲਤੀ ਦਾ ਅਹਿਸਾਸ ਤਾਂ ਹੈ, ਮਹਿਸੂਸ ਕਰਦਾ ਸੀ। ਖੈਰ ਬਾਈ ਮੈਂ ਝਾੜਿਆ ਬਹੁਤ। ਗਲਤੀ ਤਾਂ ਬਸਣਾ ਦੋਹਾਂ ਚੋਂ ਕਿਸੇ ਦੀ ਵੀ ਨਹੀਂ, ਬਸ ਸ਼ਰੀਕਾਂ ਦਾ ਤਮਾਸ਼ਾ ਹੋ ਗਿਆ। ਬਾਈ ਜੇ ਮੰਨੇ ਤਾਂ ਪੁੰਨੂ ਦੇ ਸਹੁਰੇ ਨਾ ਭਜਾਈਏ। ਗੱਲ ਤਾਂ ਤੇਰੀ ਠੀਕ ਹੈ ਬਸਣਾ, ਪਰ ਇਹ ਤਾਂ ਹੁਣ ਪੁੰਨੂ ਹੀ ਦੱਸੋ ਕਿ ਉਹਨੇ ਕੀ ਕਰਨਾ। ਚੱਲ ਆ। ਓ ਕਿਵੇਂ ਆ ਪੁੰਨੂ, ਚੱਕੀ ਜਾਂਦਾ ਪਰਾਲੀਆਂ? ਓਏ ਤਾਂ ਪਰਾਲੀਆਂ ਹੀ ਚੱਕੂ, ਹੋਰ ਇਹਦੇ ਪੱਲੇ ਹੈ ਕੀ ਆ? ਓ ਮੈਂ ਸੁਣਿਆ ਤੇਰੀ ਸੱਜ ਵਿਆਹੀ ਤੇਰੇ ਵਾਸਤੇ ਵਰਤ ਰੱਖਣ ਨੂੰ ਫਿਰਦੀ ਓਏ। ਨਾ ਬਾਈ ਏਦਾਂ ਨਹੀਂ ਕਹਿਣਾ, ਆਪਣੀ ਭਾਬੀ ਲੱਗਦੀ ਆ। ਭਾਬੀ ਨੂੰ ਮੈਂ ਕਿਹੜਾ ਭਾਬੀ ਤੇ ਅੱਖ ਰੱਖ ਲਈ ਓਏ। ਗੁੱਸਾ ਕਰ ਗਿਆ, ਗੁੱਸਾ ਤਾਂ ਕਰੂਗਾ ਹੀ ਕਿਉਂਕਿ ਮੈਂ ਕੁੱਤੇ ਦੀ ਪੂਛ ਤੇ ਪੈਰ ਰੱਖਦਾ। ਜਵਾਕ ਮਰਜੀ, ਕਿਵੇਂ ਆ ਪੁੱਤ? ਪੰਜਿਆਂ ਚੋਂ ਨੌ ਨਿਕਲੇ ਨਹੀਂ, ਸ਼ਿਕਾਰ ਖੇਡਣ ਚੱਲਿਆ ਸੀ। ਹੋ
ਰੱਤੀ ਦੇ ਬਾਪੂ ਆ ਰੋਟੀ ਬੰਨਤੀ ਆ ਮੈਂ, ਲੈ ਜਾ ਰੋਟੀ ਛੇਤੀ। ਪੁੰਨੂ ਸਵੇਰ ਦਾ ਗਿਆ ਖੇਤ ਨੂੰ, ਭੁੱਖ ਲੱਗੀ ਹੋਣੀ ਆ ਉਹਨੂੰ। ਹਿੰਮਤ ਕੁਰੇ, ਆਪਦੇ ਪੋਦੀ ਰੋਟੀ ਬੰਨੀ ਕਿ ਮੇਰੀ ਵੀ ਕੋਈ ਬੰਨੀ ਹੈ? ਆਹੋ ਰੱਖਤੀ ਵਿੱਚ ਹੀ, ਦੋਹੇ ਪਿਓ ਪੁੱਤ ਖਾ ਲਿਓ ਇਕੱਠੇ। ਨਾਲੇ ਗੱਲ ਸੁਣ ਮੇਰੀ, ਖਵਾ ਕੇ ਆਈ ਉਹਨੂੰ? ਮਗਰੋਂ ਪਤਾ ਨਹੀਂ ਖਾਊ ਪਤਾ ਨਹੀਂ ਨਹੀਂ। ਆਏ ਭੈਣੇ ਨੇ ਇੱਕੋ ਥਾਂ ਤੇ ਮਾਰ ਗਿਆ। ਪੁਰਾਣੇ ਪਾਪੀਆਂ ਬੇ, ਉਹ ਤਾਂ ਮੈਂ ਤੇਰੀ ਗੱਲ ਮੰਨਦੀ ਆ। ਆ ਤੁਹਾਡੇ ਮੂਰੇ ਹੱਥ ਬੰਨੇ, ਬਗ ਜਾ ਦੋ ਚਾਰ ਦਿਨ, ਜਦੋਂ ਮਸਲਾ ਠੰਡਾ ਹੋ ਗਿਆ ਫੇਰ ਆ ਜਾ। ਬੀਬੀ ਨਾਨਕੇ ਬਗ ਜੀਏ, ਨਾਲੇ ਦੁੱਧ ਪੀਣ ਨੂੰ ਮਿਲ ਜੂਗਾ। ਬੁੱਲੂਆ ਤੈਨੂੰ ਦੁੱਧ ਹੀ ਪਈ ਆ, ਬੀਬੀ ਦੀ ਜਾਨ ਤੇ ਬਣੀ ਪਈ ਆ। ਐਵੇਂ ਨਾ ਜਮਣੀਆਂ ਮਾਰੀ ਜਾ, ਜੋ ਬਗ ਜਵਾਬ ਦੇ ਨਾਨਕੇ। ਠੀਕ ਆ ਠੀਕ ਹੈ ਭੂਆ, ਚਲੇ ਤਾਂ ਜਾਂਦੇ ਆ, ਪਰ ਪਿੰਡ ਦਾ ਸੁੱਖ ਸੁਨੇਹਾ ਭੇਜਦੀ ਰਹੀ। ਬੇ ਮੈਨੂੰ ਇਹ ਤਾਂ ਦੱਸ ਦਿਓ, ਜਿਉਂਦਾ ਕਿ ਮਰਿਆ? ਇਹ ਤਾਂ ਰੱਬ ਹੀ ਜਾਣਦਾ ਭੂਆ। ਸੁਣੋ ਏ, ਅਸੀਂ ਚੱਲੇ ਆ, ਤੂੰ ਭੂਆ ਦਾ ਖਿਆਲ ਰੱਖੀ। ਚਲੋ ਦਾਣਿਆ, ਚਲੋ ਰਾਠਿਆ। ਹਾਂਜੀ ਭਾਜੀ, ਮੈਂ ਵੇਖ ਕੇ ਆਉਂਦਿਆ ਸੀ, ਪੁੰਨੂ ਦੇ ਪਿੰਡ ਦੇ ਬੰਦੇ ਉਹਨੂੰ ਖੜਨ ਡਿਆ ਸੀ। ਅੱਛਾ, ਖਣੀ ਉਹਨੂੰ ਪੈਲੀਆਂ 'ਚ ਕੁਛ ਲੜ ਗਿਆ ਸੀ ਅਤੇ ਖਣੀ ਉਹ ਮਰੀ ਗਿਆ ਸੀ। ਇਹ ਕੀ ਕਹਿਣ ਡਿਆ ਜੇ ਤੁਸੀਂ? ਸਹੀ ਕਹਿਣ ਡਿਆ, ਜਾ ਕੇ ਉਹਦੀ ਖਬਰ ਲੈ, ਉਹਨਾਂ ਨੂੰ ਤੇਰੀ ਬੜੀ ਲੋੜ ਹੀ। ਜਾ ਭਾਜੀ, ਤੁਹਾਨੂੰ ਤਾਂ ਪਤਾ ਹੀ ਹੈ। ਉਹ ਯਾਰ ਪਤਾ ਮੈਨੂੰ, ਮੰਨਿਆ ਕਿ ਤੂੰ ਉਹਦੇ ਨਾਲ ਗੁੱਸੇ ਆ, ਪਰ ਇਹ ਗੁੱਸਾ ਝੱਟ ਘੜੀ ਦਾ, ਆਪਾਂ ਕੋਈ ਰਿਸ਼ਤੇਦਾਰੀ ਥੋੜ੍ਹੇ ਤੋੜਨੀ। ਇਤਨਾ ਨੌਂ ਨੌਂ ਮਾਸ ਟੁੱਟ ਦਿੰਦੇ, ਜਾ ਕੇ ਉਹਨਾਂ ਦੀ ਖਬਰ ਸਾਰ ਲੈ ਲਾ। ਉਹ ਜਾ ਹੁਣ, ਚਲਾ ਜਾ, ਕਿ ਉਦੋਂ ਜਾਏਗਾ ਜਦੋਂ ਉਹਦਾ ਭੋਗ ਪੈ ਗਿਆ। ਠੀਕ ਹੈ ਭਾਜ, ਚਲਾ ਜਾਂਦਾ। ਜਾ ਓਏ, ਹੁਣ ਕੀ ਸੋਚਣ ਲੱਗ ਪਿਆ, ਜਾ ਚਲਾ ਜਾ। ਕਹਿੰਦੀ ਆ ਬੇੜਾ ਬਹਿ ਜੇ ਇਹੋ ਜਿਹਾ ਦਾ, ਮੇਰਾ ਸਿਉਂ ਨੇ ਹਰਕਾ ਪੁੱਤ ਮੰਜੇ ਤੇ ਬਿਠਾ ਤਾ, ਕੱਖ ਨਾ ਰਹੇ ਇਹੋ ਜਿਹਾ ਦਾ। ਵੇ ਪੁੰਨੂ, ਲੈ ਫੜ ਪੁੱਤ ਦੁੱਧ ਦੀ ਘੁੱਟ ਪੀ ਲੈ, ਫੜ ਮੇਰਾ ਸ਼ੇਰ, ਸ਼ਾਬਾਸ਼, ਪੀ ਲੈ ਪੁੱਤ। ਬੇਬੇ ਆ ਕੀ ਫੇਰ ਹਲਦੀ? ਮੈਂ ਨਹੀਂ ਪੀਣੀ। ਨਾ ਨਾ ਪੁੱਤ, ਇਹਦੇ ਨਾਲ ਤੈਨੂੰ ਛੇਤੀ ਆਰਾਮ ਆ ਜੂਗਾ, ਮੈਥੋਂ ਤਾਂ ਮੰਜੇ ਤੇ ਬੈਠਾ ਜਰਿਆ ਨਹੀਂ ਜਾਂਦਾ ਤੂੰ। ਕੀ ਬੇਬੇ, ਬੀਬਾ ਪੁੱਤ ਬਣ ਕੇ ਮੈਨੂੰ ਇਹ ਦੱਸ ਵੀ ਬੰਦੇ ਹੈ ਕੌਣ ਸੀ? ਬੇਬੇ ਬੰਦਿਆਂ ਦਾ ਮੈਨੂੰ ਪਤਾ ਨਹੀਂ, ਬੱਚੇ ਮਿਲ ਗਏ ਨਾ, ਮੈਂ ਉਹਨਾਂ ਨੂੰ ਛੱਡਾਂਗਾ ਨਹੀਂ। ਬੇਬੇ ਨਾ ਨਾ ਪੁੱਤ, ਆਪਾਂ ਨਹੀਂ ਇਹੋ ਜਿਹਾ ਕੁਛ ਕਰਨਾ, ਪੀ ਲੈ ਪੀ ਮੇਰਾ ਪੁੱਤ। ਓਹੋ ਦੇਖ ਕਿੱਡੀ ਸੱਟ ਖਾਈ ਬੈਠਾ, ਚੱਲ ਪੀ ਪੀ ਦੁੱਧ ਪੀ ਤੂੰ। ਦਾਣੇ ਬਾਈ, ਪ੍ਰਾਹੁਣਾ ਸਾਹਿਬ। ਓਏ ਆ ਗਿਆ ਪ੍ਰਾਹੁਣਾ,
ਢੋਲਾ। ਰੋਕੇ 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 ਓਏ ਅਸ਼ਕੇ, ਸਤਿ ਸ੍ਰੀ ਅਕਾਲ ਬਾਈ, ਕਿਵੇਂ ਆ? ਸਤਿ ਸ੍ਰੀ ਅਕਾਲ। ਹੋਰ? ਓ ਯਾਰ, ਪੁੰਨੂ ਦੀ ਸਿਹਤ ਖਰਾਬ ਹੋ ਗਈ, ਮੈਂ ਉਹਨੂੰ ਵੇਖਣ ਚੱਲਿਆ। ਉਹ ਕਿੱਦਾਂ ਢੋਲਿਆ? ਬੜੀਆਂ ਹਨੇਰੀਆਂ ਲਿਆਂਦੀਆਂ। ਕੀ ਗੱਲ, ਰੱਤੀ ਦੀ ਯਾਦ ਖਿੱਚ ਕੇ ਲਈ ਜਾਂਦੀ? ਉਹ ਨਹੀਂ ਯਾਰ, ਮੈਨੂੰ ਭਾਊ ਨੇ ਦੱਸਿਆ ਕਿ ਪੁੰਨੂ ਦੀ ਸਿਹਤ ਠੀਕ ਨਹੀਂ ਹੈਗੀ, ਇਸ ਲਈ ਕਾਲ ਕਾਲ 'ਚ ਉਹਨੂੰ ਵੇਖਣ ਚੱਲਿਆ ਸੀ। ਪੁੰਨੂ? ਓਏ, ਉਹ ਤਾਂ ਚੰਗਾ ਭਲਾ ਹੈ ਪਿੰਡ। ਅੱਛਾ, ਪਰ ਦਾਰੇ ਭਾਊ ਨੇ ਆਪ ਉਹਨੂੰ ਵੇਖਿਆ ਯਾਰ, ਉਹ ਮੈਨੂੰ ਦੱਸਦੇ ਸੀ। ਉਹ ਢੋਲੇ, ਜੇ ਮੇਰੇ 'ਤੇ ਯਕੀਨ ਨਹੀਂ, ਉਹ ਦਾਣੇ ਤੂੰ ਦੱਸ। ਹਾਂ, ਉਹ ਤਾਂ ਮੈਂ ਆਪ ਪਿੰਡ 'ਚ ਬਾਗੀਆਂ ਪਾਉਂਦਾ ਵੇਖਿਆ ਯਾਰ। ਚੱਲ ਇੱਕ ਵਾਰੀ ਮੈਂ ਘਰੇ ਜਾ ਕੇ ਵੇਖ ਲਾ ਉਹਨੂੰ। ਉਹ ਰੁਕ, ਉਹ ਛੱਡ ਯਾਰ, ਉਹ ਤਾਂ ਚੰਗਾ ਭਲਾ ਹੈ, ਤੂੰ ਸਾਡੇ ਨਾਲ ਚੱਲ, ਆਪਾਂ ਦਾਰੂ ਦੂਰੂ ਪੀਣੇ ਜਾ ਕੇ। ਗੁਜਰਾ ਫੇਰ ਕਹੇ ਪ੍ਰਾਹੁਣਾ ਸਾਹਿਬ, ਚਿੱਟ ਚਿੱਟ ਲਾ ਲੈਂਦੇ ਆ। ਆਹੋ, ਉਹ ਚਲੋ ਚਲੋ ਯਾਰ। ਉਹ ਰਾਠਿਆ, ਹਾਂਜੀ ਬਾਈ ਜੀ, ਆ ਬੰਬੂ ਕੱਟ ਫੜ ਢੋਲੇ ਦਾ। ਲਓ ਜੀ, ਆ ਜਾ ਯਾਰ, ਚੱਲ। ਉਹ ਯਾਰ ਮੰਨ ਲੈ, ਕੋਈ ਆ ਜਾ ਆ ਜਾ, ਚੱਲ ਚੱਲ। ਇਹ ਤਾਂ ਧੱਕਾ ਹੀ ਹੈ ਦਾਣਿਆਂ। ਉਹ ਪਿੱਛੇ ਪਿੱਛੇ ਆ ਜੀ। ਚਲੋ ਬਾਈ ਜੀ, ਮੂਹਰੇ ਮੂਹਰੇ ਤੁਸੀਂ। ਵੀਰੇ, ਐਲਾ ਚਾ। ਕਿੱਡੀ ਸੋਹਣੀ ਰੱਖੜੀ ਬਣੀ ਹੈ, ਜਮਾ ਮੇਰੇ ਵੀਰਾਂ ਵਰਗੀ। ਸ਼ੁਕਰ ਹੈ ਬਈ ਦੋਹਾਂ ਮੁਲਕਾਂ ਦੀ ਰਾਹਦਾਰੀ ਖੁੱਲ੍ਹ ਗਈ। ਮੈਂ ਲਾਹੌਰ ਜਾਊਂਗੀ, ਆਪਣੇ ਮਾਂ ਜਾਏ ਵੀਰਾਂ ਕੋਲ। ਪਿਛਲੀ ਰੱਖੜੀ ਵੇਲੇ ਤਾਂ ਨਹੀਂ ਜਾ ਸਕੀ, ਪਰ ਹੁਣ ਜਾ ਕੇ ਆਪਣੇ ਵੀਰਾਂ ਦੇ ਹੱਥ 'ਤੇ ਰੱਖੜੀ ਬੰਨਾਂਗੀ। ਅੱਖਾਂ ਤਰਸ ਗਈਆਂ ਆਪਣੇ ਵੀਰਾਂ ਨੂੰ ਦੇਖਣ ਵਾਸਤੇ। ਤਾਂਹੀਓ ਕਹਿੰਦਾ ਨਾ ਤਰਸਿਆ ਕਰ, ਨਾ ਤਰਸਾਇਆ ਕਰ ਇਹਨਾਂ ਨੂੰ ਅੱਖਾਂ ਨੂੰ। ਉਧਰ ਮੱਝ ਪੱਠਿਆਂ ਨੂੰ ਤਰਸਦੀ ਰਹਿੰਦੀ ਆ, ਤੂੰ ਭਰਾਵਾਂ ਨੂੰ ਤਰਸਦੀ ਰਹਿੰਦੀ ਆ। ਰੋ ਰੋ ਕੇ ਬਿਮਾਰੀਆਂ ਨੂੰ ਵਾਲੀ ਨੀ, ਮੇਰੇ ਪੈਸੇ ਲੱਗਦੇ ਆ, ਮੈਂ ਪੈਸਿਆਂ ਨੂੰ ਤਰਸਦਾ ਰਹਿੰਦਾ। ਉਹ ਮੈਂ ਤੇਰਾ ਬੰਦਾ ਆ, ਮੇਰੇ ਵੱਲ ਦੇਖਿਆ ਕਰ। ਮੈਂ ਕਿਹੜਾ ਕਿਸੇ ਵੀ ਜਨੌਰ ਹੈ? ਜਨੌਰ ਮੈਨੂੰ ਕਹਿੰਦੀ ਆ? ਬੰਦਾ ਤਾਂ ਬੰਦਿਆਂ ਵਾਲੇ ਕੰਮ ਵੀ ਕਰਿਆ ਕਰ, ਸਾਰਾ ਦਿਨ ਸੱਸਾ ਵਾਂਗੂ ਮੇਰੇ ਨਾਲ ਲੜਦਾ ਰਹਿੰਦਾ, ਮੇਰੇ ਸਿਰ ਤੇ ਬੈਠਾ ਰਹਿੰਦਾ। ਉਹ ਤੂੰ ਆਪਣੇ ਭਰਾਵਾਂ ਨੂੰ ਯਾਦ ਕਰ ਕਰਕੇ ਰੋਣੀ ਪੜਦੀ ਰਹਿੰਦੀ ਆ। ਉਹ ਲੜਾਂ ਨਾ ਤਾਂ ਹੋਰ ਕੀ ਕਰਾਂ? ਦੇਖ ਤਾਂ ਕਿਉਂ ਲੜੀ ਜਾਂਦੇ ਹੋ? ਉਹ ਭਾਬੀ ਆ, ਦੇਖਦਾ ਜਦੋਂ ਦਿਸਿਓ ਜੀ ਮੇਰਾ ਚਿੰਬੜੀਆ ਨਾ, ਮੇਰੀ ਤਾਂ ਜਵਾਨੀ ਖਾ ਗਈ। ਨਾ ਤੂੰ ਮੈਨੂੰ ਜਵਾਨ ਮਿਲਿਆ ਹੀ ਕਦੋਂ ਸੀ? ਜਦੋਂ ਦਾ ਟੱਕਰਿਆ ਮੁੰਡੇ ਦਾ ਬੁੱਢਾ ਸੀ, ਮੇਰੇ ਦਾ ਪਿਓ ਦੀ ਮੱਤ ਮਾਰੀ ਗਈ ਸੀ, ਤੇ ਮੇਰੇ ਵਰਗੀ ਅੱਲੜ ਮੁਟਿਆਰ ਤੇਰੇ ਵਰਗੇ ਬੁੱਢੇ ਖੁਸਰ ਦੇ ਪੱਲੇ ਵਾਂਗੂ। ਮੈਂ ਸਦਕੇ ਜਾਵਾਂ, ਭਾਬੀ ਆਪਣੇ ਆਪ ਨੂੰ ਅੱਲੜ ਕਹਿੰਦੀ ਆ, ਇਹਦਾ ਮਤਲਬ ਇਹਦੀ ਮਾਂ ਤਾਂ ਉਦੋਂ 16 ਸਾਲ ਦੀ ਹੋਊ। ਖਬਰਦਾਰ, ਜੇ ਮੇਰੇ ਟੱਬਰ ਨੂੰ ਆ ਦੇਖ ਲੈ ਮੇਰੀ ਮਾਂ। ਤੂੰ ਕਿਦਾਂ ਭੌਂਕੀ ਜਾਨੀ ਆ, ਲੁੱਤਰ ਲੁੱਤਰ ਕਹਿੰਦੀ ਬੰਦ ਜਵਾਨ ਚੀ ਦੀ ਗੱਲ ਚੱਲੀ ਗਈ। ਮੈਂ ਤੇਰੇ ਕਰਕੇ ਬੋਲ ਦਾਂ, ਤੂੰ ਕਿਹੜਾ ਅੰਗੂ ਲੜਨ ਲੱਗੇ ਨੇ? ਤੇ ਬੋਲ ਚੱਕ ਤੇ ਭੱਜ ਮੇਰੀ ਗੱਲ ਦਾ ਸੁਣ ਲਾ। ਰੋ ਰੋ ਕੇ ਮੂੰਹ ਤੋੜਦਾ ਹੀ ਜਾਣਾ, ਘਰੇ ਆਏ ਦਾ ਵੀ ਲਿਆਜ ਨਹੀਂ ਕਰਦੇ ਤੁਸੀਂ? ਲਿਆਜ ਨਾ ਇਕੱਠਾ ਕਰਨਾ, ਇਹ ਤਾਂ ਮੇਰਾ ਲਿਆਜ ਨਹੀਂ ਕਰਦੇ। ਚੁੱਪ ਕਰ ਜਾ ਤੂੰ, ਜੁੱਤੀ ਮਾਰੂ ਲਾ ਕੇ ਤੇਰੇ ਮੈਂ ਬੋਲਣ ਲੱਗਿਆ। ਦੇਖ ਲੈ ਮੈਂ, ਦੇਖ ਲੈ ਤੂੰ ਪਹਿਲੇ ਤੂੰ ਵੀ ਘੱਟ ਬੋਲਿਆ ਕਰ, ਗੱਲ ਸੁਣ ਲੈ ਮੇਰੀ ਤੂੰ ਨਹੀਂ ਛਿੰਦ। ਕਿਉਂ ਐਵੇਂ ਤੱਤੀ ਹੋਈ ਜਾਨੀ ਹੈ ਤੂੰ? ਹੈ, ਇਹ ਤਾਂ ਉੱਤੋਂ ਉੱਤੋਂ ਹੀ ਬੋਲਦਾ ਤੈਨੂੰ, ਸਾਡੇ ਘਰੇ ਆ ਕੇ ਤਾਂ ਤੇਰੇ ਸਿਰ ਤੋਂ ਹੀ ਵਾਲੀਆਂ ਕਰਦਾ ਇਹ। ਨਹੀਂ, ਇਹ ਤਾਂ ਦਿਲ ਦਾ ਬਹੁਤ ਚੰਗਾ ਹੈ, ਬਹੁਤ ਪਿਆਰ ਕਰਦਾ ਤੈਨੂੰ। ਆ ਦੇਖ ਲਾ, ਪਿਆਰ ਕਰ ਕਰਕੇ ਮੈਂ ਅੱਧਾ ਰਹਿ ਗਿਆ। ਐਵੇਂ ਪੰਗਾ ਹੀ ਮਾਰਦਾ, ਗੋਲਾ ਮਾਰ। ਮੈਂ ਚੁੱਪ ਕਰ, ਨਹੀਂ ਛਿੰਦ। ਰਹਿ ਜਾ ਭੈਣੇ। ਨਹੀਂ ਤੂੰ ਮੈਨੂੰ ਐਂ ਦੱਸ ਕੁੜੇ, ਨਹੀਂ ਆ ਰੱਖੜੀ ਕਿਹਦੇ ਵਾਸਤੇ ਬਣਾਈ ਜਾਨੀ ਹੈ ਤੂੰ? ਆਹਾ ਭੈਣੇ, ਆਪਣੇ ਵੀਰਾਂ ਲਈ। ਲੈ ਭੈਣੇ, ਤੈਨੂੰ ਪਤਾ ਦੋਹਾਂ ਮੁਲਕਾਂ ਦੀ ਰਾਹਦਾਰੀ ਖੁੱਲ ਗਈ ਜੀ। ਆ ਤੇਰਾ ਦਿਓਰ ਨਾ ਮੈਨੂੰ ਲਾਹੌਰ ਲੈ ਕੇ ਚੱਲਿਆ ਮੇਰੇ ਵੀਰਾਂ ਕੋਲ। ਨਹੀਂ ਚੱਲ ਭੈਣੇ, ਸ਼ੁਕਰ ਹੈ। ਉਹ ਮੇਰੀ ਗੱਲ ਸੁਣ ਛਿੰਦੋ, ਹੁਣ ਤੂੰ ਬੋਲਣਾ ਬੰਦ ਕਰ। ਤੂੰ ਭਾਬੀ ਐਂ ਦੱਸ, ਤੂੰ ਕਿਵੇਂ ਆਈ ਸੀ? ਹਾਂ ਭੈਣੇ, ਕਿਵੇਂ ਆਈ? ਦੱਸਣਾ ਕੀ ਦੱਸਾਂ ਮੈਂ ਤੈਨੂੰ, ਵੇ ਮੈਂ ਤਾਂ ਤੁਹਾਡੇ ਕੋਲ ਆਏ ਆਈ ਸੀ। ਆਪਣੇ ਢੋਲ ਨੂੰ ਗਾਏ ਨੂੰ ਕਿੰਨੇ ਦਿਨ ਹੋ ਗਏ, ਚੰਦਰਾ ਮੁੜ ਕੇ ਨਹੀਂ ਬੌੜਿਆ, ਹੁਣ ਤਾਂ ਰੱਤੀ ਵੀ ਉਹ ਤੋਂ ਬਿਨਾਂ ਡਾਵਾਂ ਡੋਲ ਜੀ ਹੋਈ ਪਈ ਆ। ਵੇ ਬਸਣਾ ਕਰ ਕੋਈ ਹੀਲਾ ਭਾਈ। ਭੈਣੇ ਤੂੰ ਹੌਸਲਾ ਕਾ ਤੂੰ ਹਾਰਦੀ ਹੈ, ਆ ਕਿਹੜੀ ਮਰਜ਼ੀ ਦੀ ਦਵਾਈ ਹੈ, ਆਪੇ ਲਿਆਊਗਾ ਉਹਨੂੰ ਮੋੜ ਕੇ। ਮੈਂ ਕੋਈ ਗੱਲ ਨਹੀਂ ਭਾਬੀ, ਤੂੰ ਚਿੰਤਾ ਨਾ ਕਰ, ਫਿਕਰ ਨਾ ਕਰ, ਮੈਂ ਢੋਲ ਕੋ ਜਾਵਾਂਗਾ। ਉਹ ਰੱਤੀ ਸਾਡੀ ਵੀ ਤਾਂ ਧੀ ਆ, ਮੈਂ ਕਰਦਾ ਹੀਲਾ। ਓ ਤੇਰੇ ਟਿੱਲੇ ਤੋਂ ਓ ਉਰਤ ਦੀ ਦਿਆ ਹੀਰ ਦੀ ਆਲਵ ਖੁਦੋਰ ਖਾ ਉੜਦੀ ਹੈ ਫੁਲਵਾਰੀ ਓ ਬੁੱਲ ਪਪੀਸੀਆਂ ਹੁੰਦੀਆਂ ਗੱਲਾਂ ਗੜ ਗੜ ਨਾਲ ਦੀਆਂ।
ਪਾਸੋਂ ਤੇਰੀ ਟੋਆ ਠੋਡੀ ਤੇ ਸੀ ਨਾ ਪਤਲੀ ਨਾ ਭਾਰੀ। ਸਤਿ ਸ਼੍ਰੀ ਅਕਾਲ ਭਰਾ ਸਤਿ ਸ਼੍ਰੀ ਅਕਾਲ ਭਾਈਆ ਕੀ ਹਾਲ ਚਾਲ ਸਤਿ ਸ਼੍ਰੀ ਅਕਾਲ ਪੁੰਨਾ ਤੂੰ ਸੁਣਾ ਠੀਕ ਠਾਕ ਹੈ ਹੁਣ ਮੈਂ ਬਿਲਕੁਲ ਠੀਕ ਠਾਕ ਸਾਡੇ ਵਾਲੇ ਭਈਆ ਦਾ ਕੀ ਹਾਲ ਉਹ ਯਾਰ ਉਹ ਤਾਂ ਤੇਰਾ ਪਤਾ ਲੈਣ ਆਇਆ ਸੀ ਉਹਦੇ ਬਾਰੇ ਤਾਂ
तू गया किथे? पुत मैं खोल देवा वो तेनू पता भी है मैं बनया केड़ी गल तो मैं दसदा तेरी रत्ती मेरी पहली पसंद आ ओए गुजरा तेरा मैं मुंह पांदना कुत्तिया तैनू मैं दसा रत्ती दा नाम भी अपनी गंदी जुबान तो लिया हुणे तेरा कंडा कड़ दूं ओए ओए नहीं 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 एदा कंडा नहीं कड़ना
ਉਹ ਇਹਦੀ ਜਾਨ ਰੱਤੀ ਦੇ ਵਿੱਚ ਆ ਅਤੇ ਮੇਰੀ ਜਾਨ ਰੱਤੀ ਆ। ਇਹਨੂੰ ਦਾਰੂ ਤਾਂ ਬਹੁਤ ਪਿਆਈ, ਹੁਣ ਇਹਨੂੰ ਆਪਾਂ ਤੜਫਾ ਤੜਫਾ ਕੇ ਮਾਰਾਂਗੇ। ਉਹ ਕੀ ਹਾਲ ਚਾਲ ਪੰਡਤਾ? ਰਾਮ ਰਾਮ ਭਾਈ, ਰਾਮ ਰਾਮ। ਕੀ ਹਾਲ ਚਾਲ ਹੈ ਪੁੰਨੂ ਵੀਰ? ਇੰਨਾ ਸਮਾਨ ਚੱਕੀ ਫਿਰਦਾ, ਕੀ ਗੱਲ, ਲੰਗਰ ਇਕੱਠਾ ਕਰਨ ਚੱਲਿਆ? ਨਹੀਂ ਪੁੰਨੂ ਵੀਰ, ਰੱਖੜੀ ਬਣਾਉਣ ਚੱਲਣਾ ਭੈਣ ਤੋਂ। ਕੀ ਗੱਲ, ਭੈਣ ਨੂੰ ਪੋਲੀਓ ਹੋਇਆ, ਉਹ ਇੱਥੇ ਨਹੀਂ ਆ ਸਕਦੀ? ਨਹੀਂ ਪੋਲੀਓ ਤਾਂ ਨਹੀਂ ਹੋਇਆ, ਪਰ ਬਿਮਾਰ ਬਹੁਤ ਆ, ਸੁਨੇਹਾ ਘੱਲਿਆ ਸੀ। ਮੈਂ ਵੀ ਸੋਚਿਆ ਉਸ ਤੋਂ ਬਿਨਾਂ ਮੇਰਾ ਦੁਨੀਆ 'ਚ ਹੈ ਹੀ ਕੌਣ। ਮੈਂ ਵੀ ਹੁਣ ਪਿੱਛੇ ਨਹੀਂ ਆਉਣਾ ਮੁੜ ਕੇ, ਉਹਦੇ ਕੋਲ ਹੀ ਰਹਾਂਗਾ। ਊਂ ਵੀ ਇਸ ਪਿੰਡ ਦੇ ਵਿੱਚ ਹੁਣ ਸਾਰੇ ਮੇਰਾ ਮਖੌਲ ਡਾਉਂਦੇ ਨੇ, ਇੱਥੇ ਕੀ ਕਰੂੰਗਾ ਰੱਖੀ? ਨਾਲੇ ਜੇ ਮੈਂ ਭੈਣ ਦੇ ਕੰਮ ਨਹੀਂ ਆਊਂਗਾ ਹੁਣ ਹੋਰ ਕੌਣ ਆਊਗਾ? ਮੈਂ ਤੈਨੂੰ ਵੀ ਕਹਿੰਦਾ ਪਿੱਛੇ ਨਾ ਹਟ, ਭੈਣਾਂ ਕਿਸਮਤ ਵਾਲਿਆਂ ਨੂੰ ਮਿਲਦੀਆਂ, ਕਿਸਮਤ ਵਾਲਿਆਂ ਨੂੰ ਮਿਲਦੀਆਂ, ਕਿਸਮਤ ਵਾਲਿਆਂ ਨੂੰ ਮਿਲਦੀਆਂ। ਚੰਗਾ ਮੈਂ ਚੱਲਦਾ, ਰਾਮ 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 ਰਾਮ। ਪਰਮਾਤਮਾ ਤੇਰੀ ਭਲੀ ਕਰੇ ਭਾਈ। ਐ ਕੀ ਕਰ ਰਹੀ ਹੈ ਬੇਬੇ? ਰੱਖੜੀ ਬਣਾ ਰਹੀ ਹਾਂ ਪੁੱਤ, ਤੇਰੇ ਵਾਸਤੇ। ਪੁੰਨੂ ਦੇ ਬੰਨੇਗੀ ਨਾ ਤੂੰ ਰੱਖੜੀ? ਮੈਂ ਬੰਨਾਂਗੀ ਪੁੰਨੂ ਨੂੰ? ਹਾਂ ਧੀਏ, ਉਹਨੇ ਕਿਹੜਾ ਮੇਰੇ ਨਾਲ ਭੈਣ ਭਰਾ ਵਾਲਾ ਰਿਸ਼ਤਾ ਨਿਭਾਇਆ ਹੈ? ਰੱਤੀਏ, ਇਹ ਕੀ ਕਹਿੰਦੀ ਹੈ ਤੂੰ? ਉਹ ਭਰਾ ਹੈ ਤੇਰਾ, ਬੇਗਾਨਾ ਨਹੀਂ। ਪਰ ਕੰਮ ਤੇ ਬੇਗਾਨਿਆਂ ਵਾਲੇ ਕਰਦਾ ਹੈ ਨਾ, ਕਦੇ ਦੇਖਿਆ ਭਰਾ ਮੀਣੇ ਮਾਰਦਾ ਕੋਈ? ਦੋ ਬੋਲ ਤੂੰ ਬੋਲ ਲੈ ਉਹਨੂੰ, ਚਾਰ ਉਹਨੇ ਤੈਨੂੰ ਬੋਲ ਲੈ, ਇਹ ਬੋਲ ਚਾਲ ਨੂੰ ਦਿਲ ਤੇ ਲਾ ਕੇ ਬਹਿਗੀ। ਬੋਲ ਚਾਲ ਇਹਨੂੰ ਮੇਣੇ ਕਹਿੰਦੇ ਆ, ਮੇਣੇ ਨਹੀਂ ਰੱਤੀਏ। ਉਰੇ ਹੋ, ਤੈਨੂੰ ਮੈਂ ਦੱਸਦੀ ਹਾਂ, ਆ ਜਿਹੜੀ ਰੱਖੜੀ ਹੈ ਨਾ, ਭੈਣ ਦੇ ਪਿਆਰ ਦੀ ਉਹ ਹੱਥਕੜੀ ਹੈ, ਜਿਹੜੀ ਦੇਖਦੀ ਤਾਂ ਨਹੀਂ ਪਰ ਭਰਾ ਨੂੰ ਹਮੇਸ਼ਾ ਯਾਦ ਦਿਵਾਉਂਦੀ ਰਹਿੰਦੀ ਹੈ ਕਿ ਉਹਨੇ ਮੁਸੀਬਤ ਵੇਲੇ ਭੈਣ ਦੀ ਰੱਖਿਆ ਕਰਨੀ ਹੈ। ਇਹ ਰਿਸ਼ਤੇ ਤੋੜਨੇ ਐਡੇ ਸੁਖਾਲੇ ਨਹੀਂ ਹੁੰਦੇ ਪੁੱਤ। ਜੇ ਤੂੰ ਦੁੱਖ ਭੋਗ ਰਹੀ ਹੈ ਤਾਂ ਦੁੱਖ ਤਾਂ ਉਹ ਵੀ ਭੋਗ ਰਿਹਾ। ਤੂੰ ਤਾਂ ਆਪਦੇ ਦਿਲ ਦਾ ਹਾਲ ਪੁੱਛ ਲੈਂਦੀ ਆ, ਕਦੇ ਉਹਨੂੰ ਜਾ ਕੇ ਪੁੱਛਿਆ ਕਿ ਕੀ ਹਾਲ ਹੈ ਤੇਰਾ? ਕਦੇ ਕੀਤੀ ਆ ਉਹਦੇ ਨਾਲ ਪਿਆਰ ਨਾਲ ਗੱਲ ਤੂੰ? ਹੋ ਫੜ ਰੱਖੜੀ, ਜੇ ਤੇਰੇ ਪੱਲੇ ਮੇਰੀਆਂ ਗੱਲਾਂ ਪੈ ਜਾਣ ਤਾਂ ਦੋ ਧਾਗੇ ਪਾ ਕੇ ਰੱਖੜੀ ਪੂਰੀ ਕਰ ਲਈ। ਸਾਨੂੰ ਦੋਹਾਂ ਨੂੰ ਵੀ ਰਾਹਦਾਰੀ ਮਿਲ ਗਈ, ਸੋਚਿਆ ਨਾਲੇ ਲਾਹੌਰ ਜਾਇਆ ਵਾ ਤੇ ਨਾਲੇ ਆਪਣੇ ਮਾਪਿਆਂ ਨੂੰ ਮਿਲਿਆ ਵਾ ਤੇ ਨਾਲੇ ਵੀਰਾਂ ਨੂੰ ਰੱਖੜੀ ਬੰਨਿਆ ਵਾ। ਆ ਤਾਂ ਬਾਹਲੀ ਸੋਹਣੀ ਗੱਲ ਹੈ ਭਾਈ, ਹੈ ਮੈਨੂੰ ਵੀ ਰਾਤ ਤਾਰ ਦਿਓ, ਮੈਂ ਵੀ ਪੈਕੇ ਮਿਲਿਆ, ਉੱਥੇ ਨੂੰ ਚੱਲੀ ਸੀ। ਆਹੋ ਤਾਈ ਆ ਜਾ। ਹਾਂ ਆ ਜਾ, ਮੈਂ ਟਾਂਗਾ ਕੀਤਾ ਉਹ ਤਾਈ, ਕਾਠੀ ਇੱਕੋ ਜਾ, ਮੈਂ ਤੈਨੂੰ ਸਿਰ ਤੇ ਬਿਠਾ ਕੇ ਲੈ ਕੇ ਜਾਣਾ। ਮੈਂ ਮਰ ਜਾਣਿਆ, ਇਹਨੂੰ ਮੂਹਰੇ ਬਿਠਾ ਲੈ, ਮੈਨੂੰ ਪਿੱਛੇ ਬਿਠਾ ਲੈ, ਮੇਰਾ ਕਿਰਾਇਆ ਬਚ ਜੂ। ਅੱਛਾ ਤਾਈ, ਆਪਣਾ ਕਿਰਾਇਆ ਬਚਾ ਲਈ, ਮੈਂ ਭਾਵੇਂ ਬਚਾ ਨਾ ਬਚਾ। ਤਾਈ ਇਹ ਤਾਂ ਐਵੇਂ ਪਕਾਈ ਮਾਰਦਾ, ਆ ਜਾ ਆ ਜਾ। ਮਜ਼ਾਕਾਂ ਦੀ ਸਾਈਕਲ ਤਾਂ ਮੈਨੂੰ ਚਲਾਉਣਾ ਪੈਣਾ, ਤੈਨੂੰ ਤਾਂ ਆਪਣੀ ਪਈ ਬੋਲੀ ਜਾਂਦਾ। ਧਿਆਨ ਨਾਲ ਬੈਠੋ, ਜਾਣ ਨਾ ਨਹੀਂ ਤੁਸੀਂ। ਤਾਈ ਬੈਠ, ਇੱਧਰ ਮੋਰੇ ਬੈਠ, ਵੇ ਖੜ ਜਾ, ਹੋ ਜੋ ਇੱਕ ਜਾਣੀ ਪਹਿਲਾਂ ਉੱਤੇ ਬੋਲੀ ਜਾਣਾ। ਫੇਰ ਕੀ ਹੋ ਗਿਆ? ਧਿਆਨ ਨਾਲ ਬਹਿ ਜਾ, ਆਹੋ ਇੱਕ ਬਸ ਮਿੰਟ ਇਹ ਲੈ ਬਹਿ ਜਾ। ਅੱਜ ਨਹੀਂ ਬਜਦਾ, ਬਸ ਚਿੰਤਾ ਨਾ ਕਰ, ਇਹ ਤੈਨੂੰ ਜਾਣਦਾ ਹੈ। ਪੁੰਨੂ
ਵੇਖਿਆ ਅੱਜ ਰੱਖੜੀ ਅੱਜ ਵੀ ਪਤਾ ਨਹੀਂ ਕਿੱਥੇ ਗਿਆ ਉਹ ਕੋਈ ਨਹੀਂ ਪੁੱਤ ਇੱਥੇ ਆਉਂਦਾ ਹੋਊ ਕਿਤੇ ਨਾਰਾਜ਼ ਹੈ ਭੈਣੇ ਰੱਖੜੀ ਬੰਨ ਰੱਖੜੀ ਤਾਂ ਕੀ ਦੇਵਾਂਗਾ ਭੈਣ ਚਾਹੀਦਾ ਦੇ ਦਿੰਦੇ ਹਾਂ ਪਰ ਪਹਿਲਾਂ ਮੈਨੂੰ ਇਹ ਤਾਂ ਦੱਸ ਤੂੰ ਭੈਣ ਲਈ ਕਰ ਕੀ ਸਕਦਾ ਹੈ ਮੈਂ ਤੇਰੀ ਜਾਨ ਲੈ ਸਕਦਾ ਗੁਜਰਾ ਅੱਛਾ ਤੂੰ ਜਾਨ ਲੈ ਸਕਦਾ ਹੈ ਤੇ ਜਾਨ ਦੇ ਵੀ ਸਕਦਾ ਹੈ ਉਹ ਦਾਣਿਆ ਲਿਆ ਓਏ ਜ਼ਹਿਰ ਮੈਂ ਵੀ ਤਾਂ ਵੇਖਾਂ ਇਹ ਭੈਣ ਲਈ ਕੀ ਕਰ ਸਕਦਾ ਹੈ ਲੈ ਓਏ ਲੈ ਪੀ ਜਾ ਓਏ ਕਿਹੜੀਆਂ ਗੱਲਾਂ ਕਰਨਾ ਪਨੂਆ ਢੋਲ ਰੱਤੀ ਤੋਂ ਬਿਨਾਂ ਦੂਰਾ ਹੈ ਭੈਣੇ ਮੁੱਲ ਰੱਖੜੀ ਦਾ ਮੈਂ ਦੇ ਕੇ ਤੁਰ ਚੱਲਿਆ ਵਿੱਚ ਕੁਝ ਦੇ ਮੁੱਠ ਹੱਡੀਆਂ ਦੀ ਬਣ ਕੇ ਰੁੜ ਚੱਲਿਆ ਢੋਲ ਜਵਾਨੀਆਂ ਮਾਣੇ ਰੱਜ ਕੇ
ਫੁੱਲ ਜਵਾਨੀਆਂ ਮਾਣੇ ਰੱਜ ਕੇ ਦਿਲੋਂ ਦੁਆਵਾਂ ਵੀਰ ਦੀ ਜਿਉਂਦੀ ਵਸਦੀ ਰਹਿਣੀ ਭੈਣੇ ਮੈਂ ਬਾਜੀ ਹਾਰੀਏ ਤੱਕ ਜਿਉਂਦੀ ਵਸਦੀ ਰਹਿਣੀ ਭੈਣੇ ਮੈਂ ਬਾਜੀ ਹਾਰੀਏ ਤੱਕ ਜਿਉਂਦੀ ਵਸਦੀ ਰਹਿਣੀ ਭੈਣੇ ਮੈਂ ਬਾਜੀ ਹਾਰੀਏ ਤੱਕ ਸਾਰੇ ਸੰਮਾਂ ਵਾਲੀ ਡਾਂਗ ਤਿੰਤਰੋ ਕੋਕੇ ਜੜ ਲਿਆ ਤਿੱਖੀਆਂ ਨੋਕਾਂ ਜੁੱਤੀ ਕੜਵੀ ਸ਼ਮਲੇ ਤਿੱਖੇ ਕਰ ਲਿਆ ਤਿੱਖੀਆਂ ਨੋਕਾਂ ਜੁੱਤੀ ਕੜਵੀ ਸ਼ਮਲੇ ਤਿੱਖੇ ਕਰ ਲਿਆ ਪਾਪਾ ਕੇ ਵਿੱਚ ਵੇੜੇ ਦੇ ਰੌਣਕ ਲਾਈ ਮਿਰਜ਼ਾ ਗਾਗਾ ਕੇ ਉਹ ਵਿੱਚ ਵੇੜੇ ਦੇ ਰੌਣਕ ਲਾਈ ਮਿਰਜ਼ਾ ਗਾਗਾ ਕੇ ਕੀ ਵੱਡੇ ਕੀ ਛੋਟੇ ਸਭ ਨੇ ਲੱਡੂ ਫੜ ਲਿਆ ਤਿੱਖੀਆਂ ਨੋਕਾਂ ਜੁੱਤੀ ਕੜਵੀ ਸ਼ਮਲੇ ਤਿੱਖੇ ਕਰ ਲਿਆ ਤਿੱਖੀਆਂ ਨੋਕਾਂ ਜੁੱਤੀ ਕੜਵੀ ਸ਼ਮਲੇ ਤਿੱਖੇ ਕਰ ਲਿਆ ਚੀਜਾ ਚੋੜਾ ਹੋਇਆ ਫਿਰਦਾ ਸਹੁਰੇ ਘਰ ਆ ਕੇ ਨੈਣਾ ਦੇ ਨਾਲ ਨੈਣ ਮਿਲਾਵਣ ਸੁਰਵਾਂ ਪਾ ਪਾ ਕੇ ਤਿੱਖੇ ਕਰ ਲਿਆ ਵੱਜ ਗਏ ਢੋਲ ਤੇ ਨਗਾਰੇ ਖੱਬੇ ਰੱਬੇ ਅੱਜ ਦਸਾਰੇ ਵੱਜ ਗਏ ਢੋਲ ਤੇ ਨਗਾਰੇ ਖੱਬੇ ਰੱਬੇ ਅੱਜ ਦਸਾਰੇ ਸੰਮਾਂ ਵਾਲੀ ਡਾਂਗ ਤਿੰਤਰੋ ਕੋਕੇ ਜੜ ਲਿਆ ਤਿੱਖੀਆਂ ਨੋਕਾਂ ਜੁੱਤੀ ਕੜਵੀ ਸ਼ਮਲੇ ਤਿੱਖੇ ਕਰ ਲਿਆ ਤਿੱਖੀਆਂ ਨੋਕਾਂ ਜੁੱਤੀ ਕੜਵੀ ਸ਼ਮਲੇ ਤਿੱਖੇ ਕਰ ਲਿਆ ਪਾ ਪਾ ਕੇ ਵਿੱਚ ਵੇੜੇ ਦੇ ਰੌਣਕ ਲਾਈ ਮਿਰਜ਼ਾ ਗਾਗਾ ਕੇ ਉਹ ਵਿੱਚ ਵੇੜੇ ਦੇ ਰੌਣਕ ਲਾਈ ਮਿਰਜ਼ਾ ਗਾਗਾ ਕੇ ਕੀ ਵੱਡੇ ਕੀ ਛੋਟੇ ਸਭ ਨੇ ਲੱਡੂ ਫੜ ਲਿਆ ਤਿੱਖੀਆਂ ਨੋਕਾਂ ਜੁੱਤੀ ਕੜਵੀ ਸ਼ਮਲੇ ਤਿੱਖੇ ਕਰ ਲਿਆ ਤਿੱਖੀਆਂ ਨੋਕਾਂ ਜੁੱਤੀ ਕੜਵੀ ਸ਼ਮਲੇ ਤਿੱਖੇ ਕਰ ਲਿਆ ਚੀਜਾ ਚੋੜਾ ਹੋਇਆ ਫਿਰਦਾ ਸਹੁਰੇ ਕਰ ਆ ਕੇ